स्वागत। इंतजार दियां कड़ियां खत्म कर दिया होया तुहाडे बुरुहां तक आण पहुंचे हाँ, दिलों में प्यार लैके मुखा ते मुस्कान लैके बहुत बहुत स्वागत करते हाँ तुहाडा अपना मन पौंदा प्रोग्राम स्नेहे दे विच। मैं हाँ कमलप्रीत कौर जी, मैं हाँ गगनदीप सोंधी। साडे लेखां दे अंबर विच तुसी ओ चन्न सितारे और किन्ना मोह ते माण बख्शिया, सिरमत्ते एहसान बख्शिया, साडे सामी महकां भरियां, तुसी ओ महकां दे वणजारे। सो महकां दे वणजारे सारे दे सारे पंजाबी ओ प्यारे, जिथे भी किते वसदे ओ तुहाडे व्यापार तंदुरुस्त रहण, तुहाडा प्यार तंदुरुस्त रहे, तुहाडा सत्कार तंदुरुस्त रहे, यही कामना दे नाल जसी शुरुआत करनी है। बिल्कुल शुरुआत करनी है परमात्मा दे असी उस दीदार दे नाल या उस भले दे नाल जिसने सानू ये सोहनी सवेर जिहड़ी हैगी दिखाई है। और अज दा दिन 7 दिसंबर दा दिन है ना, ते असी बहुत ही खूबसूरत दिन जिहड़े दिवस है हर रोज मनांदे हां, पर अज दा दिन भी खास है क्योंकि अज असी मना रहे हां अपना झंडा दिवस जी। अज की जो गल की जाए तो सानू माण महसूस हुंदा उन्हां सारे शहीदां उत्ते, वह सारे सैनिकां उत्ते जिहड़ी कि हद्दां सरहद्दां ते रह के साडी राखी करदे ने। असी अपने घर दे विच बहुत ही जिहड़ी सुरक्षिता महसूस करदे आ सिर्फ उन्हां दे करके। सो बहुत ही जरूरत है अज असी सारे जाणे ये प्रण करिए कि जो भी साढ़े तो बन पा रहा हैगा, असी जो भी असी कर सकते हाँ फंडस के रूप के अपने सैनिकां दे कोल जिहड़ी हैगी आ उह कोई ना कोई मदद जिहड़ी जरूर पहुँचाई जाए। बिल्कुल जी, ਕੁਰਬਾਨੀ ਦੇ ਯੋਧਿਆਂ ਨੂੰ, ਸੂਰਬੀਰਾਂ ਨੂੰ, ਸਿਰਲੱਥ ਯੋਧਿਆਂ ਨੂੰ ਅੱਜ ਅਸੀਂ ਨਮਨ ਕਰਦੇ ਹਾਂ। ਔਰ ਨਾਲ ਦੇ ਨਾਲ ਅਸੀਂ ਆਪਣੇ ਰਾਖੀਆਂ ਦੀ ਰਖਵਾਲੀ ਲਈ ਵੀ ਕੁਛ ਨਾ ਕੁਛ ਕਰਨਾ ਜਾਣਦੇ ਹਾਂ, ਕਿਉਂਕਿ ਸਾਨੂੰ ਪਤਾ ਲੱਗਦਾ ਕਿ ਜਦੋਂ ਝੰਡਾ ਹੁੰਦਾ ਨਾ, ਜਦੋਂ ਭਾਰਤ ਨੂੰ ਲੋੜ ਪੈਂਦੀ ਹੈ ਉਸੇ ਝੰਡੇ ਦੇ ਹੇਠਾਂ ਸਾਰੇ ਦਾ ਸਾਰਾ ਭਾਰਤ ਜਿਹੜਾ ਹੈ ਮੁਲਕ ਇਕੱਠੇ ਹੋ ਜਾਂਦੇ ਹਾਂ। ਬਿਲਕੁਲ, ਸੋ ਇਹੀ ਜਿਹੜਾ ਹੈ ਇਹਦੇ ਪਿੱਛੇ ਕਾਰਨ ਹੈ ਕਿ ਅਸੀਂ ਅੱਜ ਝੰਡਾ ਦਿਵਸ ਮਨਾ ਰਹੇ ਹਾਂ। ਔਰ ਮੁੱਖ ਦੀ ਗੱਲ ਇਹ ਹੈ ਕਿ ਜਦੋਂ ਅਸੀਂ ਪਰਿਵਾਰਕ ਜਿਹੜੇ ਸ਼ਹੀਦ ਹੈਗੇ ਉਹਨਾਂ ਦੇ ਪਰਿਵਾਰਾਂ ਨੂੰ ਦੇਖਦੇ ਹਾਂ ਨਾ, ਤਾਂ ਫਿਰ ਸਾਡੇ ਦਿਲ ਦੇ ਵਿੱਚ ਇੱਕ ਥੋੜ੍ਹਾ ਜਿਹਾ ਗਮ ਵੀ ਹੁੰਦਾ ਆ, ਇੱਕ ਦਰਦ ਵੀ ਹੁੰਦਾ ਆ, ਕਿਉਂਕਿ ਸਾਡੇ ਕੋਲ ਜਿਹੜੇ ਵਿਛੜ ਗਏ ਨੇ ਉਹਨਾਂ ਦਾ ਦਰਦ ਤਾਂ ਹੁੰਦਾ ਹੀ ਆ, ਪਰ ਉਹਨਾਂ ਦੇ ਪਰਿਵਾਰਾਂ ਨੂੰ ਸਾਂਭਣ ਦੀ ਜ਼ਿੰਮੇਵਾਰੀ ਵੀ ਸਾਡੀ ਹੈ, ਉਹਨਾਂ ਦੇ ਪਰਿਵਾਰਾਂ ਦੀ ਰਾਖੀ ਕਰਨਾ ਵੀ ਸਾਡੀ ਜ਼ਿੰਮੇਵਾਰੀ ਹੈ, ਉਹਨਾਂ ਦੇ ਪਰਿਵਾਰਾਂ ਤੱਕ ਜਿੰਨੀ ਵੀ ਹੋ ਸਕੇ ਮਾਲੀ ਮਦਦ ਪਹੁੰਚਾਉਣਾ ਵੀ ਸਾਡੀ ਜ਼ਿੰਮੇਵਾਰੀ ਹੈ, ਆਪਣਾ ਬਣਦਾ ਜਿਹੜਾ ਸਾਡਾ ਹੱਕ ਹੈ ਉਹ ਜ਼ਰੂਰ ਜਿਹੜਾ ਹੈਗਾ ਉੱਥੋਂ ਤੱਕ ਅਦਾ ਕਰ ਦੇਣਾ ਚਾਹੀਦਾ। ਬਿਲਕੁਲ, ਕਹਿੰਦੇ ਨੇ ਕਿ ਚਾਹੇ ਜਿੱਦਾਂ ਦੀ ਮਰਜ਼ੀ ਅਸੀਂ ਮਦਦ ਕਿਸੇ ਦੀ ਕਰ ਦਈਏ, ਪਰ ਅੱਜ ਦਾ ਦਿਨ ਅਸੀਂ ਖੁੱਲ੍ਹੇ ਦਿਲ ਦੇ ਨਾਲ ਅਸੀਂ ਉਹਨਾਂ ਦੀ ਮਦਦ ਕਰਨੀ ਹੈ, ਕਿਉਂਕਿ ਕਹਿੰਦੇ ਨੇ ਕਿ ਜਿਹੜਾ ਇਹ ਫੰਡ ਹੈਗਾ ਆ ਉਹ ਵਰਤੋਂ ਦੇ ਵਿੱਚ ਆਉਂਦਾ ਹੈ ਜਦੋਂ ਕੋਈ ਰਿਟਾਇਰਡ ਜਿਹੜਾ ਹੈਗਾ ਆਰਮੀ ਪਰਸਨ ਜਾਂ ਕੋਈ ਵੀ ਸੈਨਿਕ ਰਿਟਾਇਰਡ ਹੋ ਜਾਂਦਾ ਹੈ, ਉਸ ਤੋਂ ਬਾਅਦ ਜਿਹੜੀ ਹੈਗੀ ਆ ਉਹਦੇ ਲਈ ਮਦਦ ਕੀਤੀ ਜਾਂਦੀ ਹੈ, ਉਹਦੇ ਪਰਿਵਾਰ ਦੀ ਮਦਦ ਕੀਤੀ ਜਾਂਦੀ ਹੈ, ਉਹਨੂੰ ਸੁਰੱਖਿਅਤਾ ਹੋਰ ਵੀ ਦਿੱਤੀ ਜਾਂਦੀ ਹੈ ਉਹਦੇ ਪਰਿਵਾਰਾਂ ਨੂੰ, ਇਸ ਕਰਕੇ ਸਾਡੀ ਬਹੁਤ ਹੀ ਵੱਡੀ ਜ਼ਿੰਮੇਵਾਰੀ ਵੀ ਅੱਜ ਦੀ ਬਣਦੀ ਹੈ। ਕਦੇ ਕਦੇ ਮੈਂ ਬੋਲਦਾ ਹੁੰਦਾ ਵੀ ਸਮੁੰਦਰ ਕੀ ਸ਼ਾਂਤ ਲਹਿਰੋਂ ਕੋ ਦੇਖ ਕਰ ਜੇ ਮਤ ਸਮਝਣਾ ਕਿ ਇਹ ਮੇਰਾ ਵਾਣੀ ਨਹੀਂ, हम जब भी उठेंगे तूफान बन के उठेंगे, अभी हमने उठने की ठानी नहीं। लहरां दी गल हैगी आ, और लहरां दे नाल जिहड़े ओह लहरां दे रखवाले ने, जिहड़े समुंदरां दे रखवाले ने, जिहड़े पाणियां दे रखवाले ने, ओह सजी योधियां नूं नमन करदे आ। असीं तुहानूं पता कि वीक पूरे दा पूरा हफ्ता असीं किस तरह मनाया, बिल्कुल बहुत ही जोरां शोरां दे नाल असीं जिहड़ा हैगा अपना नेवी वीक मना रहे हां। 1 दिसंबर तों लैके 7 दिसंबर तक इह दिवस मनाया जांदा है। और जे गल की जाए इंडिया गेट की, तो उत्थे बहुत सोहनी जिहड़ी परेड मैं राती देख रही सी, और इन्नी खूबसूरती दे नाल पेश की जा रही सी, बड़ा ही माण महसूस हो रहा सी साडी नौसेना ते। और जे गल की जाए कि 4 दिसंबर की गल करदे आ, 1971 की जिहड़ी रात हैगी आ उस दे विच ऑपरेशन ट्रीडेट नूं याद करदे होया, ऑपरेशन ट्रीडेट जिहड़ा हैगा लॉन्च किया गया सी, इस करके असीं इह जिहड़ा हैगा नेवी वीक मनाउंदे हां। इह पूरे जिहड़े हैगे आ हफ्ते दे विच असीं उह सारियां ही गल्लां नूं याद करदे आ ਜਿਹੜੀ ਕਿ ਬੜੀ ਸ਼ਾਨ ਸ਼ੌਕਤ ਦੇ ਨਾਲ ਅਸੀਂ ਜਿੱਤ ਪ੍ਰਾਪਤ ਕੀਤੀ ਸੀ। ਕਰਾਚੀ ਦੀ ਜਿਹੜੀ ਬੰਦਰਗਾਹ ਉਹਨੂੰ ਨਿਸ਼ਾਨਾ ਬਣਾਇਆ ਗਿਆ ਸੀ, ਔਰ ਸਾਰੀ ਹੀ ਬੰਦਰਗਾਹ ਉੱਤੇ ਸਾਡਾ ਰਾਜ ਹੋ ਗਿਆ ਸੀ, ਔਰ ਜਿਹੜੀ ਕਿ ਸਾਨੂੰ ਇੱਕ ਫਤਿਹ ਮਿਲੀ ਸੀਗੀ ਉਹ ਫਤਿਹ ਨੂੰ ਅਸੀਂ ਜਸ਼ਨ ਦੇ ਰੂਪ ਦੇ ਵਿੱਚ ਮਨਾਉਂਦੇ ਹਾਂ। ਇਸ ਕਰਕੇ ਸਾਰੇ ਹੀ ਵੀਰਾਂ ਨੂੰ, ਸਾਰੇ ਹੀ ਸੈਨਿਕਾਂ ਨੂੰ, ਸਾਰੇ ਹੀ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਇਸ ਖਾਸ ਪ੍ਰਾਪਤੀ ਦੀਆਂ। ਜੀ, ਦੇਸ਼ ਮੇਰੇ ਦਾ ਨਾਂ ਲਿਸ਼ਕ ਦੇ ਖੰਡੇ ਵਰਗਾ ਏ, ਦੇਸ਼ ਮੇਰੇ ਦਾ ਨਾਂ ਝੂਲ ਦੇ ਝੰਡੇ ਵਰਗਾ ਏ। ਸੋ ਜਦੋਂ ਅਸੀਂ ਝੰਡਿਆਂ ਦੀ ਗੱਲ ਕਰਦੇ ਹਾਂ ਤੇ ਸੱਚੀ ਮੁੱਚੀ ਇੱਕ ਹਫ਼ਤਾ ਮਨਾ ਕੇ ਵੀ ਉਸ ਤੋਂ ਬਾਅਦ ਵਿੱਚ ਆਪਣੇ ਆਪ ਉੱਤੇ ਮਾਣ ਮਹਿਸੂਸ ਹੁੰਦਾ ਕਿ ਅਸੀਂ ਭਾਰਤ ਦੇਸ਼ ਦੇ ਵਸਨੀਕ ਹਾਂ, ਅਸੀਂ ਰਜਾਈਆਂ ਦੇ ਵਿੱਚ ਲੁੱਕ ਕੇ ਨਿੱਘ ਲੈਂਦੇ ਹੈਗੇ ਹਾਂ, ਅਸੀਂ ਨੀਲੇ ਕੋਟ ਪਾ ਪੂ ਕੇ ਤਾਂ ਅਸੀਂ ਫਿਰ ਨਾ ਬੜੀ ਸੁਰੱਖਿਅਤ ਮਹਿਸੂਸ ਕਰਦੇ ਹਾਂ, ਪਰ ਉਹ ਜਿਹੜੇ ਕਿ ਲਹਿਰਾਂ ਦੇ ਨਾਲ ਖੇਡ ਕੇ ਪਾਣੀਆਂ ਦੀ ਰਾਖੀ ਕਰਦੇ ਨੇ, ਹੱਦਾਂ ਸਰਹੱਦਾਂ ਦੀ ਰਾਖੀ ਕਰਦੇ ਨੇ, ਔਰ ਬਦਲਾ ਲੈਣ ਦਾ ਕੰਮ ਕਰਦੇ ਨੇ। ਬਦਲਾ ਲੈਣਾ ਇਹ ਕੰਮ ਬਹਾਦਰਾਂ ਦਾ, ਘੋੜਾ ਦੱਬ ਨਹੀਂ ਕਦੇ ਕਮਜ਼ੋਰ ਸਕਦੇ, ਤੇ ਕਹਿੰਦੇ ਜਿਗਰੇ ਵਾਲੇ ਹੀ ਜਾਨ ਨੂੰ ਸੂਲੀ ਟੰਗਦੇ ਤੇ
ਪੱਥਰ ਕਦੇ ਵੀ ਸ਼ੀਸ਼ੇ ਨੂੰ ਤੋੜ ਨਹੀਂ ਸਕਦੇ। ਜਜ਼ਬਾ ਹੋਵੇ ਨਾ ਸਾਡੇ ਕੋਲ ਤੇ ਫਿਰ ਜਿਹੜੇ ਪੱਥਰ ਵੀ ਹੈਗੇ ਆ ਉਹ ਸ਼ੀਸ਼ੇ ਨੂੰ ਤੋੜਨ ਤੋਂ ਗੁਰੇਜ਼ ਕਰਦੇ ਨੇ। ਬਿਲਕੁਲ, ਔਰ ਫਕਰ ਹੁੰਦਾ ਹੈ ਜੈ ਹਿੰਦ ਕੀ ਸੈਨਾ, ਅਸੀਂ ਕਹਿੰਦੇ ਹਾਂ ਨਾ ਕਿ ਭਾਰਤ ਮਾਤਾ 'ਤੇ ਸਾਨੂੰ ਮਾਣ ਹੁੰਦਾ ਹੈ, ਉਹਨਾਂ ਸਾਡੇ ਸੂਰਵੀਰਾਂ 'ਤੇ ਸਾਨੂੰ ਮਾਣ ਹੈ ਜਿਹੜੇ ਕਿ ਹੱਦਾਂ ਸਰਹੱਦਾਂ 'ਤੇ ਚਾਹੇ ਪਾਣੀਆਂ ਦੇ ਵਿੱਚ ਰਹਿ ਕੇ ਸਾਡੀ ਰਾਖੀ ਕਰਦੇ ਨੇ। ਸੋ ਬਹੁਤ ਹੀ ਮਾਣ ਦੇ ਨਾਲ, ਬਹੁਤ ਹੀ ਸਤਿਕਾਰ ਦੇ ਨਾਲ ਅੱਜ ਅਸੀਂ ਉਹਨਾਂ ਸਾਰਿਆਂ ਨੂੰ ਦਿਨਾਂ ਨੂੰ ਯਾਦ ਕਰ ਰਹੇ ਹਾਂ, ਉਹਨਾਂ ਸਾਰੇ ਸੈਨਿਕਾਂ ਨੂੰ ਯਾਦ ਕਰਦੇ ਹਾਂ ਜਿਹੜੇ ਸ਼ਹੀਦ ਵੀ ਹੋਏ ਸੀ, ਔਰ ਸਾਰੇ ਸੈਨਿਕਾਂ ਨੂੰ ਜਿਹੜਾ ਆਪਣਾ ਪਿਆਰ ਅਤੇ ਸਤਿਕਾਰ ਵੀ ਦੇ ਰਿਹਾ, ਜਿਹੜੇ ਕਿ ਹਾਲੇ ਵੀ ਸਾਡੀ ਸੁਰੱਖਿਆ ਦੇ ਲਈ ਹਾਲੇ ਵੀ ਤਤਪਰ ਰਹਿੰਦੇ ਨੇ। ਬਿਲਕੁਲ ਜੀ, ਜਦ ਤੱਕ ਸੂਰਜ ਵਿੱਚ ਤਪਸ਼ ਰਹੇ, ਜਦ ਤੱਕ ਪਾਣੀ ਵਿੱਚ ਆਬ ਰਹੇ, ਇਹ ਮੇਰੇ ਮਾਲਕਾ ਮੇਰਾ ਹੱਸਦਾ ਵੱਸਦਾ ਪੰਜਾਬ ਰਹੇ। ਪੂਰੇ ਮੁਲਕ ਦੀ ਜਿਹੜੀ ਹੈਗੀ ਆ ਉਹ ਸੁਰੱਖਿਆ ਦੀ ਦੁਆ ਮੰਗਦੇ ਆ, ਤੰਦਰੁਸਤੀ ਦੀ ਦੁਆ ਮੰਗਦੇ ਹਾਂ। ਔਰ ਜਿਹੜਾ ਹਫ਼ਤਾ ਮਨਾਇਆ ਉਹ ਇੰਨਾ ਖੁਸ਼ੀਆਂ ਭਰਿਆ ਸੀ, ਉਹ ਇੰਨਾ ਹਰਸ਼ੋ ਉਲਾਸ ਭਰਿਆ ਸੀ, ਇੰਨਾ ਮਤਲਬ ਕਿ ਇੱਕ ਦੇਸ਼ ਭਗਤੀ ਦੇ ਜਜ਼ਬੇ ਵਾਲਾ ਸੀ ਕਿ ਅਸੀਂ ਕੁਰਬਾਨੀ ਦੇ ਉਹਨਾਂ ਯੋਧਿਆਂ ਨੂੰ ਵੀ ਯਾਦ ਕੀਤਾ, ਅਸੀਂ ਉਹਨਾਂ ਨੂੰ ਯਾਦ ਕੀਤਾ ਜਿਹੜੇ ਕਿ ਸਾਨੂੰ ਯਾਦ ਕਰਦੇ ਨੇ ਹੱਦਾਂ ਸਰਹੱਦਾਂ 'ਤੇ ਬੈਠ ਕੇ ਕਿ ਹਾਂ ਵੀ ਸਾਡੇ ਮਤਲਬ ਮੇਰੀ ਪਤਨੀ ਘਰ ਹੋਏਗੀ, ਮੇਰੇ ਬੱਚੇ ਘਰ ਹੋਣਗੇ, ਪਰ ਆਪਣੇ ਘਰਦਿਆਂ ਤੋਂ ਦੂਰ ਰਹਿ ਕੇ ਉਹ ਸਾਨੂੰ ਸੁਰੱਖਿਅਤ ਕਰਦੇ ਨੇ, ਉਹਨਾਂ ਨੂੰ ਅੱਜ ਅਸੀਂ ਸਲਾਮ ਕਰਦੇ ਹਾਂ। ਬਿਲਕੁਲ, ਔਰ ਅੱਜ ਜਿਹੜਾ ਹੈਗਾ ਸੁਨੇਹੇ ਪ੍ਰੋਗਰਾਮ, ਔਰ ਅਸੀਂ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਸੁਨੇਹੇ ਦੇਣੇ ਨੇ ਆਪਣੇ ਦਰਸ਼ਕਾਂ ਨੂੰ। ਔਰ ਜਦੋਂ ਅਸੀਂ ਗੱਲ ਕਰਦੇ ਹਾਂ ਸਾਰੀਆਂ ਹੀ ਸੁਨੇਹੇ ਦੇ ਵਿੱਚ ਜਿਹੜੀਆਂ ਅਸੀਂ ਸਾਡੇ ਕੋਲ ਲਿਸਟ ਪਹੁੰਚੀ ਹੁੰਦੀ ਹੈ, ਉਹਦੇ ਵਿੱਚ ਅਸੀਂ ਸਾਰੇ ਦਰਸ਼ਕਾਂ ਨੂੰ ਮੁਬਾਰਕਾਂ ਵੀ ਦਿੰਦੇ ਹਾਂ, ਔਰ ਨਾਲ ਦੀ ਨਾਲ ਉਹਨਾਂ ਸਾਰੇ ਦਰਸ਼ਕਾਂ ਨੂੰ ਵੀ ਮੁਬਾਰਕਾਂ ਦਿੰਦੇ ਹਾਂ ਜਿਨ੍ਹਾਂ ਨੇ ਸਾਨੂੰ ਈਮੇਲ ਨਹੀਂ ਵੀ ਭੇਜੀ, ਤਾਂ ਵੀ ਉਹਨਾਂ ਨੂੰ ਜਿਹੜੀ ਹੈਗੀ ਆ ਬਹੁਤ ਬਹੁਤ ਮੁਬਾਰਕ ਉਹਨਾਂ ਦੇ ਜਨਮ ਦਿਨ ਦੀ, ਉਹਨਾਂ ਦੇ ਵਿਆਹ ਦੇ ਵਰ੍ਹੇਗੰਢ ਦੀ। ਬਿਲਕੁਲ ਜੀ, ਔਰ ਤੁਸੀਂ ਸਾਡੇ ਤੱਕ ਪਹੁੰਚਣਾ ਜ਼ਰੂਰ ਹੈ ਜੀ। ਬਿਲਕੁਲ, 0181-281-2864 ਇਹ ਨੰਬਰ ਮਿਲਾ ਕੇ ਸਾਡੇ ਤੱਕ ਜ਼ਰੂਰ ਪਹੁੰਚਦੇ ਨੇ। ਤੁਸੀਂ ਦੇਖ ਲਓ ਵੀ ਇੰਨੀਆਂ ਸਾਰੀਆਂ ਆਪਾਂ ਗੱਲਾਂ ਬਾਤਾਂ ਕਰ ਲਈਆਂ। ਆਹ ਕੋਟ ਪਾਇਆ, ਮੈਂ ਪੁੱਛਣੀ ਲੱਗੀ ਸੀ ਅੱਜ ਨੀਲਾ ਕੋਟ ਕਾਤੇ ਪਾਇਆ ਆ। ਲੈ ਦੱਸੋ, ਧੋਤਾ ਸੀ ਤਾਂ ਪਾਇਆ ਜੀ। ਅੱਛਾ, ਜੇ ਨਾ ਧੋਤਾ ਹੁੰਦਾ ਫੇਰ ਕਿਹੜਾ ਪਾਉਣਾ ਸੀ? ਫੇ ਹੋ ਸਕਦਾ ਦੂਜਾ, ਪਰ ਨਿੱਘ ਜਿਹੜਾ ਹੈਗਾ ਨਾ, ਸਰਦੀਆਂ ਦਾ ਮੌਸਮ ਚੱਲ ਪਿਆ ਜੀ। ਅੱਛਾ, ਨਾ ਉਦਾਂ ਵੀ ਜੇ ਗੱਲ ਕੀਤੀ ਜਾਵੇ ਫਲੈਗ ਡੇ ਦੀ, ਅਸੀਂ ਗੱਲ ਕਰਦੇ ਆ ਆਪਣੇ ਝੰਡੇ ਦਿਵਸ ਦੀ ਗੱਲ ਕਰਦੇ ਆ, ਨੀਲਾ ਰੰਗ ਵੀ ਹੁੰਦਾ ਉਹਦੇ ਵਿੱਚ ਗੂੜਾ, ਤੇ ਹਲਕਾ ਨੀਲਾ ਰੰਗ ਵੀ ਹੁੰਦਾ ਹੈ, ਤੇ ਲਾਲ ਰੰਗ ਵੀ ਹੁੰਦਾ ਹੈ। ਤਿੰਨੋਂ ਰੰਗਾਂ ਦਾ ਜਦੋਂ ਸੁਮੇਲ ਹੋ ਕੇ ਤੁਹਾਡੇ ਕੋਟ ਉੱਤੇ ਲੱਗੇਗਾ ਨਾ, ਬਹੁਤ ਹੀ ਖੂਬਸੂਰਤ ਲੱਗੇਗਾ। ਇਹਦਾ ਮਤਲਬ ਕੋਟ ਅੱਜ ਜਿਹੜਾ ਹੈਗਾ ਉਹ ਰੰਗਾਂ ਦੇ ਨਾਲ ਮੇਲ ਜੋਲ ਕਰਦਾ ਪਾ ਲਿਆ, ਵਧੀਆ ਹੋਇਆ ਨਾ। ਬਿਲਕੁਲ, ਦੇਖੋ ਸਰਦੀਆਂ ਦਾ ਮੌਸਮ ਆ ਗਿਆ, ਬੰਦੇ ਨੂੰ ਕਹਿੰਦੇ ਹੁੰਦੇ ਆ ਵੀ ਬੰਦੇ ਨੂੰ ਚਾਦਰ ਦੇਖ ਕੇ ਪੈਰ ਪਸਾਰਨੇ ਚਾਹੀਦੇ ਆ, ਇਹ ਨਾ ਹੋਵੇ ਵੀ ਪੈਰ ਬਾਹਰ ਨਿਕਲੇ ਹੋਵੇ ਤਾਂ ਤੁਹਾਨੂੰ ਠੰਡ ਲੱਗ ਜਾਏ, ਹੈ ਨਾ। ਸੋ ਇਹ ਗੱਲਾਂ ਜਿਹੜੀਆਂ ਹੈਗੀਆਂ ਸੋਚਣੀਆਂ ਚਾਹੀਦੀਆਂ। ਸਰਦੀਆਂ ਦਾ ਪੰਗਾ ਹੀ ਰਹਿੰਦਾ ਵੈਸੇ ਜੀ, ਛਾਵੇਂ ਬਹਿ ਜਾਵੇ ਬੰਦਾ ਤਾਂ ਠੰਡ ਲੱਗਦੀ ਆ, ਜੇ ਧੁੱਪੇ ਬਹਿ ਜਾਵੇ ਤਾਂ ਮੋਬਾਈਲ ਦੀ ਸਕਰੀਨ ਨਹੀਂ ਦਿੱਤੀ ਜੀ ਫਿਰ। ਅੱਛਾ ਅੱਛਾ, ਮੋਬਾਈਲ ਨੇ ਤਾਂ ਦੁਨੀਆ ਪੱਟੀ ਹੋਈ ਆ, ਮੈਨੂੰ ਤਾਂ ਲੱਗਦਾ ਜਿੱਦਾਂ ਤੁਸੀਂ ਇਹ ਦੱਸ ਰਹੇ ਸੀ ਨਾ ਆਪਣੇ ਦੋਸਤ ਦੀਆਂ ਗੱਲਾਂ ਕਿ ਹਰ ਵੇਲੇ ਮੋਬਾਈਲ 'ਚ ਹੀ ਬੜਿਆ ਰਹਿੰਦਾ, ਮੋਬਾਈਲ 'ਚ ਹੀ ਬੜਿਆ ਰਹਿੰਦਾ। ਤੁਸੀਂ ਇੱਕ ਕਿੱਸਾ ਵੀ ਸੁਣਾਉਂਦੇ ਸੀਗੇ ਮੱਛਲੀ ਵਾਲਾ, ਉਹ ਕਿਹੜਾ ਸੀਗਾ? ਮੱਛਲੀ ਵਾਲਾ ਕਹਦਾ ਜੀ, ਜਦੋਂ ਪਹਿਲੀ ਵਾਰੀ ਬੰਦੇ ਨੇ ਮੱਛਲੀ ਦਾ ਸ਼ਿਕਾਰ ਕੀਤਾ ਨਾ ਨੈੱਟ ਦੇ ਵਿੱਚ, ਹੈ ਨਾ, ਜਾਲ ਪਾਇਆ ਤੇ ਮੱਛਲੀ ਨੇ ਉਸ ਵੇਲੇ ਸ਼ਰਾਪ ਦਿੱਤਾ ਸੀ ਵੀ ਬੰਦਿਆ ਵੀ ਤੂੰ ਵੀ ਨੈੱਟ ਵਿੱਚ ਹੀ ਫਸਿਆ ਰਹੇਗਾ। ਅੱਛਾ, ਹੁਣ ਯਾਨੀ ਕਿ ਇੰਟਰਨੈਟ 'ਚ ਹੀ ਫਸਿਆ ਹੋਇਆ ਆ, ਫੋਨ 'ਚ ਹੀ ਫਸਿਆ ਹੋਇਆ ਆ। ਮੈਂ ਤੁਹਾਨੂੰ ਹੁਣ ਕੀ ਦੱਸਾਂ ਜੀ, ਉਹ ਮੱਛੀ ਤਾਂ ਮੈਨੂੰ ਗੱਲ ਚੇਤੇ ਆ ਗਈ, ਇੰਨੀ ਕੁ ਮੱਛੀ ਲਿਆਂਦੀ ਔਰ ਪਕਾ ਲਈ, ਦਾਵਤ ਦਿੱਤੀ ਮੈਨੂੰ, ਹੈ ਤੇ ਦੋਸਤ ਨੇ ਮੇਰੇ ਇਹਨੇ ਦੇਣੀ ਸੀਗੀ ਜੀ, ਹੋਰ ਕੌਣ ਮੈਨੂੰ ਬੁਲਾਉਂਦਾ ਜੀ ਖਾਣੇ ਤੇ, ਹੈ ਤੇ ਉਹ ਕੀ ਕੀਤਾ, ਕਿੰਨੀ ਸਾਰੀ ਤਰੀ ਤੇ ਵਿੱਚ ਇੰਨੀ ਕੁ ਬੋਟੀ ਜੀ, ਤੇ ਮੈਨੂੰ ਕਹਿੰਦਾ ਖਾਓ ਖਾਓ ਬੜੀ ਦੂਰੋਂ ਫੜ ਕੇ ਲਿਆਂਦੀ ਆ, ਖਾਓ ਖਾਓ ਬੜੀ ਦੂਰੋਂ ਫੜ ਕੇ ਲਿਆਂਦੀ ਆ। ਮੈਂ ਕਿਹਾ ਭਰਾਵਾ ਤੇਰਾ ਹੀ ਹੌਸਲਾ, ਜਿਹੜਾ ਐਡੀ ਦੂਰੋਂ ਫੜ ਕੇ ਲਿਆਇਆ, ਮੇਰੇ ਤੋਂ ਇੱਥੋਂ ਨਹੀਂ ਫੜੀ ਜਾਂਦੀ, ਇੱਥੋਂ ਨਹੀਂ ਫੜੀ ਜਾਂਦੀ। ਬਿਲਕੁਲ, ਤਰੀ ਦੀ ਗੱਲ ਹੋਵੇ ਚਾਹੇ ਪਾਣੀ ਦੀ ਗੱਲ ਹੋਵੇ, ਜੇ ਘੱਟ ਹੋਵੇ ਮੱਛੀ ਤਾਂ ਫਿਰ ਫੜੀ ਨਹੀਂ ਜਾਂਦੀ, ਫੜੀ ਨਹੀਂ ਜਾਂਦੀ ਜੀ। ਬਿਲਕੁਲ। ਅੱਛਾ, ਹੁਣ ਇਹ ਜਾਣਨ ਦੀ ਗੱਲ ਚੱਲ ਪਈਆਂ, ਤੁਸੀਂ ਮੈਨੂੰ ਇਹ ਦੱਸੋ ਵੀ ਉਹ ਕਿਹੜਾ ਪੰਛੀ ਆ ਜਿਹੜਾ ਉੱਡ ਨਹੀਂ ਸਕਦਾ? ਅੱਛਾ, ਕਿਹੜਾ ਪੰਛੀ ਆ ਜਿਹੜਾ ਉੱਡ ਨਹੀਂ ਸਕਦਾ? ਕਿਹੜਾ ਪੰਛੀ ਆ ਜਿਹੜਾ ਉੱਡ ਨਹੀਂ ਸਕਦਾ? ਮੈਨੂੰ ਲੱਗਦਾ ਹੈ ਇੱਕ ਤਾਂ ਆਸਟ੍ਰਿਚ ਹੈਗਾ। ਦੱਸੋ, ਹਾਂ ਸ਼ਤਰੂ ਉਹ ਮਰਿਆ ਹੋਇਆ, ਪਰ ਜਿਹੜਾ ਮੈਂ ਜਵਾਬ ਦਿੱਤਾ ਹੈ ਨਾ, ਉਹ ਇੰਟੈਲੀਜੈਂਟ ਬੱਚੇ ਜਿਹੜੇ ਹੈਗੇ ਸਾਰੇ ਸਮਝ ਗਏ ਹੋਣਗੇ ਕਿ ਕਮਲਪ੍ਰੀਤ ਸਹੀ ਆ, ਗਗਨ ਐਵੇਂ ਆਪਣੀ ਗਈ ਜਾਂਦਾ ਮਰਿਆ ਨਹੀਂ ਮਾੜਾ। ਚਲੋ ਕੋਈ ਗੱਲ ਨਹੀਂ ਜੀ, ਸ਼ੁਰੂਆਤ ਕਰੀਏ ਫਿਰ ਆਪਾਂ। ਬਿਲਕੁਲ ਜੀ, ਸੁਨੇਹਿਆਂ ਦੀ ਸ਼ੁਰੂਆਤ ਜਿਹੜੀ ਹੈਗੀ ਉਹ ਕਰਨੀ ਆ, ਸਭ ਤੋਂ ਪਹਿਲਾਂ ਜਿਹੜੀ ਹੈਗੀ ਆ ਉਹ ਤਸਵੀਰ ਆਪਾਂ ਦੇਖ ਰਹੇ ਹਾਂ ਮਨਪਾਲ ਸਿੰਘ ਹੋਰਾਂ ਦੀ। ਕੀ ਬਾਤ ਹੈ, ਔਰ ਮਨਪਾਲ ਸਿੰਘ ਨੂੰ ਬਹੁਤ ਬਹੁਤ ਮੁਬਾਰਕਾਂ, 5 ਦਸੰਬਰ ਨੂੰ ਇਹਨਾਂ ਦਾ ਜਨਮ ਦਿਨ ਸੀ। ਔਰ ਕਹਿੰਦੇ ਨੇ ਨਾ, ਖੂਬਸੂਰਤੀ ਚਿਹਰੇ ਤੋਂ ਹੀ ਨਹੀਂ ਹੁੰਦੀ, ਖੂਬਸੂਰਤੀ ਤੁਹਾਡੇ ਦਿਲਾਂ ਦੇ ਵਿੱਚ ਵੀ ਹੋਣੀ ਚਾਹੀਦੀ ਹੈ, ਤੁਹਾਡੇ ਬੋਲਾਂ ਦੇ ਵਿੱਚ ਵੀ ਹੋਣੀ ਚਾਹੀਦੀ ਹੈ। ਸੋ ਨਾਮ ਹੀ ਇੰਨਾ ਖੂਬਸੂਰਤ ਹੈ, ਔਰ ਸੀਰਤ ਵੀ ਕਿੰਨੀ ਖੂਬਸੂਰਤ ਹੋਏਗੀ ਨਾ। ਮਨਤ ਨੂੰ ਮਿਲਣ ਨਾ ਚੱਲੀਏ ਫਿਰ ਆਪਾਂ। ਬਿਲਕੁਲ ਜੀ, ਮਿਲਣਾ ਜਾਣਾ ਪੈਣਾ ਜੀ, ਜਾਣਾ ਹੀ ਪੈਣਾ ਨਾ। ਇੰਨੀ ਖੂਬਸੂਰਤ ਜਦੋਂ ਅਸੀਂ ਤਸਵੀਰਾਂ ਦੇਖਦੇ ਹਾਂ ਔਰ ਉਹਨਾਂ ਨੂੰ ਜਨਮ ਦਿਨ ਦੀ ਵੀ ਮੁਬਾਰਕਬਾਦ ਦਿੰਦੇ ਹਾਂ, ਸਾਨੂੰ ਪਾਰਟੀ ਤੋਂ ਕੋਈ ਸੱਦਾ ਹੀ ਨਹੀਂ ਫਿਰ। ਸਾਈਡ ਪੋਜ਼ ਹੈਗਾ ਨਾ ਜੀ ਨਾਲੇ।
ਠੀਕ ਆ। ਔਰ ਭੇਜਣ ਵਾਲੇ ਨੇ ਇਹਨਾਂ ਦੇ ਪਾਪਾ ਸੁਰਿੰਦਰ ਸਿੰਘ ਜੀ, ਇਹਨਾਂ ਦੇ ਮੰਮਾ, ਔਰ ਖਾਸ ਕਰਕੇ ਜਿਹੜੀਆਂ ਹੈਗੀਆਂ ਮੁਬਾਰਕਾਂ ਭੇਜੀਆਂ ਨੇ ਦਾਦੀ ਤੇਜ ਕੌਰ ਦੇ ਵੱਲੋਂ, ਔਰ ਸਾਰੇ ਹੀ ਪਰਿਵਾਰ ਦੇ ਵੱਲੋਂ ਜਿਹੜੀ ਹੈਗੀ ਆ ਮੁਬਾਰਕਬਾਦ ਭੇਜੀ ਆ। ਬਹੁਤ ਬਹੁਤ ਮੁਬਾਰਕਾਂ ਮੰਨਤ ਤੁਹਾਨੂੰ, ਔਰ ਪਰਮਾਤਮਾ ਅੱਗੇ ਅਰਦਾਸ ਕਰਦੇ ਆਉਣ ਵਾਲੇ ਸਮੇਂ ਦੇ ਵਿੱਚ ਹਮੇਸ਼ਾ ਹੀ ਚੜ੍ਹਦੀ ਕਲਾ ਰਹੋ, ਔਰ ਤੁਸੀਂ ਸਰਦਾਰੀ ਕਾਇਮ ਰੱਖੋ, ਔਰ ਪੰਜਾਬੀਆਂ ਦੇ ਇਸੇ ਤਰ੍ਹਾਂ ਹੀ ਨਾਮ ਜਿਹੜਾ ਹੈਗਾ ਰੋਸ਼ਨ ਕਰਦੇ ਜਾਓ। ਬਿਲਕੁਲ ਜੀ, ਕਹਿੰਦੇ ਹੁੰਦੇ ਆ ਵੀ ਅਸੀਂ ਠੋਕ ਦਈਏ ਵੱਡੇ ਨਾਡੂ ਖਾਂ ਨਹੀਂ ਤੇ ਪੜ੍ਹਦੇ ਪਹਾੜੇ ਨਹੀਂ ਹੁੰਦੇ। ਅੱਛਾ, ਸੋਚ ਸੋਚ ਲਾਉਣੀ ਹੈ ਤੂੰ ਯਾਰੀਆਂ, ਸਰਦਾਰਾਂ ਦੇ ਪੁੱਤ ਮਾੜੇ ਨਹੀਂ ਹੁੰਦੇ, ਮਾੜੇ ਨਹੀਂ ਹੁੰਦੇ, ਸੱਚੀ ਨਹੀਂ ਮਾੜੇ ਹੁੰਦੇ। ਸੋ ਸਰਦਾਰੀ ਜਿਹੜੀ ਹੈ ਕਾਇਮ ਰੱਖੀ ਹੋਈ ਹੈ ਜੀ ਪੂਰੀ। ਹਾਂ ਬਿਲਕੁਲ। ਅਗਲੀ ਅਸੀਂ ਫੋਟੋ ਦੇਖ ਰਹੇ ਹਾਂ ਜੀ, ਦ੍ਰਿਸ਼ ਨੂਰ ਦੀ। ਇੱਕ ਦ੍ਰਿਸ਼ ਇਹੋ ਜਿਹਾ ਜਿਹੜਾ ਕਿ ਨੂਰ ਦੇ ਨਾਲ ਭਰਪੂਰ ਹੈ, ਆਪਣੇ ਆਪ ਤੇ ਕਦੇ ਗਰੂਰ ਨਹੀਂ ਕੀਤਾ ਤੇ ਪਿਆਰ ਕਰਨ ਲਈ ਕਿਸੇ ਨੂੰ ਮਜਬੂਰ ਨਹੀਂ ਕੀਤਾ, ਜਿਹਨੂੰ ਵਸਾ ਲਿਆ ਇੱਕ ਵਾਰੀ ਦਿਲ ਦੇ ਵਿੱਚ ਤੇ ਫਿਰ ਉਹਨੂੰ ਦਿਲੋਂ ਦੂਰ ਨਹੀਂ ਕੀਤਾ। ਦੂਰ ਨਹੀਂ ਕੀਤਾ, ਬਿਲਕੁਲ। ਔਰ ਦ੍ਰਿਸ਼ ਨੂਰ ਨੂੰ ਬਹੁਤ ਬਹੁਤ ਮੁਬਾਰਕਾਂ, 6 ਦਸੰਬਰ ਨੂੰ ਉਹਨਾਂ ਦਾ ਜਨਮ ਦਿਨ ਸੀ। ਔਰ ਇਦਾਂ ਦੇ ਬੱਚੇ ਨੂੰ ਨਾ ਅਸੀਂ ਜਦੋਂ ਦੇਖਦੇ ਹਾਂ ਤੇ ਫਿਰ ਮੇਰੇ ਦਿਮਾਗ ਦੇ ਵਿੱਚ ਇਹਦਾ ਫਸਟ ਬਰਥਡੇ ਆ, ਕਹਿੰਦੇ ਕਿ ਇਹਦਾ ਜਿਹੜਾ ਹੈਗਾ ਦ੍ਰਿਸ਼ ਨੂਰ ਦਾ ਫਸਟ ਬਰਥਡੇ ਆ। ਔਰ ਜਦੋਂ ਦੇਖਦੇ ਹਾਂ ਕਿ ਮੈਨੂੰ ਤਾਂ ਇਹ ਲੱਗਦਾ ਕਿ ਇਹਨੂੰ ਪੁੱਛੀਏ ਕਿ ਆਪਾਂ ਚੋਕਲੇਟ ਕੇਕ ਲੈ ਕੇ ਆਈਏ ਜਾਂ ਸਟ੍ਰੋਬੇਰੀ ਕੇਕ ਲੈ ਕੇ ਆਈਏ ਜਾਂ ਵਨੀਲਾ ਕੇਕ ਲੈ ਕੇ ਆਈਏ, ਜਿਹੜਾ ਕੇਕ ਤੁਸੀਂ ਕਹੋਗੇ ਅਸੀਂ ਉਹੀ ਲੈ ਕੇ ਆਵਾਂਗੇ ਜੇ ਤੁਸੀਂ ਸਾਨੂੰ ਆਪਣੇ ਬਰਥਡੇ ਤੇ ਬੁਲਾਓਗੇ। ਆ ਜਿਹੜੇ ਤੁਸੀਂ ਨਾਂ ਲਾਏ ਨਾ, ਧਰਮ ਨਾਲ ਇਹ ਤਾਂ ਹੈਗੇ ਅੰਗਰੇਜ਼ੀ ਦੇ ਵਿੱਚ, ਸੁਣੇ ਪਹਿਲੀ ਵਾਰੀ ਹੈ ਜੀ। ਅੱਛਾ, ਓਕੇ, ਕੋਈ ਗੱਲ ਨਹੀਂ, ਦ੍ਰਿਸ਼ ਨੂੰ ਆਪਾਂ ਨੂੰ ਕੇਕ ਜ਼ਰੂਰ ਖਲਾਈਗੇ। ਔਰ ਭੇਜਣ ਵਾਲੇ ਨੇ ਉਹਨਾਂ ਦੇ ਮੰਮੀ ਮਨਪ੍ਰੀਤ ਕੌਰ, ਉਹਨਾਂ ਦੇ ਪਾਪਾ ਹਰਨੀਤ ਸਿੰਘ, ਕਰਨਵੀਰ, ਯੁਵਰਾਜ ਤੇ ਪ੍ਰਭਸੀਸ, ਇਹਨਾਂ ਦੇ ਜਿਹੜੇ ਭੈਣ ਭਰਾ ਨੇ, ਇਹਨਾਂ ਵੱਲੋਂ ਜਿਹੜੀ ਮੁਬਾਰਕਬਾਦ ਭੇਜੀ ਹੈ। ਇਹਨਾਂ ਦੇ ਭੂਆ ਰੋਸਲੀਨ ਕੌਰ ਤੇ ਮਾਸੀ ਗਗਨਪ੍ਰੀਤ ਕੌਰ, ਦਾਦਾ, ਦਾਦੀ, ਨਾਨੀ ਵੱਲੋਂ ਜਿਹੜੀ ਹੈਗੀ ਆ ਮੁਬਾਰਕਾਂ ਭੇਜੀਆਂ ਨੇ। ਬਹੁਤ ਬਹੁਤ ਮੁਬਾਰਕਾਂ, ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਖੁਸ਼ ਰਹੋ, ਔਰ ਪਹਿਲਾ ਜਨਮਦਿਨ ਮਨਾ ਰਹੇ ਹੋ, ਪਰਮਾਤਮਾ ਕਰੇ ਬਹੁਤ ਸਾਰੇ ਜਨਮਦਿਨ ਤੁਸੀਂ ਮਨਾਓ। ਬਿਲਕੁਲ, ਆ ਤੁਸੀਂ ਸਟ੍ਰੋਬੇਰੀ ਪਤਾ ਨਹੀਂ ਕੀ ਹੋ ਜਿਹੜਾ, ਹਾਂ ਵਨੀਲਾ ਕੇਕ, ਚਾਕਲੇਟ ਕੇਕ ਵੀ ਕਿਹਾ ਮੈਂ, ਅਸੀਂ ਤਾਂ ਉਹੀ ਹਦਵਾਣੇ ਹੈ, ਤਰਬੂਜ ਹੈ, ਉਹ ਤਾਂ ਹਦਵਾਣੇ ਲਾ ਲੈ ਰੇੜੀ ਉੱਤੇ ਤੇ ਉਹ ਸ਼ਾਮ ਤੱਕ ਵਿਕੇ ਨਾ, ਉਹ ਸੁੰਗੜ ਗਏ ਹੈ ਸ਼ਾਮ ਨੂੰ, ਨਾਲੇ ਨਾ ਬੰਦਾ ਪਾਣੀ ਦੇਈ ਜਾਵੇ, ਨਾਲੇ ਕਹਿੰਦਾ ਉਹ ਵਿਕਣਾ ਵਿਕੋ, ਨਹੀਂ ਵਿਕਣਾ ਤਾਂ ਨਾ ਵਿਕੋ, ਹੋਸ਼ ਤਾਂ ਕਰੋ, ਉਠਾ ਉਠਾ ਕੇ ਹੋਸ਼ ਕਰਵਾਉਣਾ ਜੀ। ਔਰ ਸਤੀਸ਼ ਨੂੰ ਮੁਬਾਰਕਾਂ ਦਿੰਦੇ ਹਾਂ, 7 ਦਸੰਬਰ ਨੂੰ, ਅੱਜ ਦੇ ਦਿਨ ਇਹਨਾਂ ਦਾ ਜਨਮ ਦਿਨ ਹੈ। ਭੇਜਣ ਵਾਲੇ ਨੇ ਮਨਪ੍ਰੀਤ, ਕੁਸ਼, ਗਿੱਲ ਤੇ ਸੁਨੀਲ ਦੇ ਵੱਲੋਂ ਜਿਹੜੀ ਹੈਗੀ ਆ ਮੁਬਾਰਕਬਾਦ ਭੇਜੀ ਹੈ। ਬਹੁਤ ਬਹੁਤ ਮੁਬਾਰਕਾਂ ਸਤੀਸ਼ ਤੁਹਾਨੂੰ ਜੀ। ਬਿਲਕੁਲ ਜੀ, ਦੇਖ ਲਓ ਵੀ ਮੁੰਡਾ ਜਿਹੜਾ ਹੈਗਾ ਨਾ, ਫੋਟੋ ਲੱਗੀ ਨਾ ਤੁਹਾਡੇ ਵੱਲੋਂ ਹੀ ਹੋਇਆ ਜੀ, ਐ ਕਰਕੇ ਕਹਿੰਦਾ ਮੇਰਾ ਬਰਥਡੇ ਪਾਰ ਦਿਓ। ਹਾਂ, ਖੁਸ਼ ਵੀ ਹੈ, ਖੁਸ਼ ਵੀ ਹੈ। ਔਰ ਜਦੋਂ ਬਹੁਤ ਸਾਨੂੰ ਵੀ ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਤੁਸੀਂ ਸਾਡੇ ਨਾਲ ਆਪਣੀਆਂ ਖੁਸ਼ੀਆਂ ਸਾਂਝੀਆਂ ਕਰਦੇ ਹੋ। ਔਰ ਚਾਹੇ ਬੁਲਾਓ ਚਾਹੇ ਨਾ ਬੁਲਾਓ ਪਾਰਟੀ ਤੇ, ਕੋਈ ਗੱਲ ਨਹੀਂ, ਅਸੀਂ ਇੱਦਾਂ ਹੀ ਪਾਰਟੀ ਦੇ ਕੇ ਤੁਹਾਡੇ ਕੋਲ ਜਿਹੜੀ ਹੈਗੀ ਆ ਉਹ ਖੁਸ਼ੀਆਂ ਵੰਡਦੇ ਰਵਾਂਗੇ। ਔਰ ਅਗਲੀ ਗੱਲ ਕਰਦੇ ਹੈਗੇ ਆ ਵਿਆਹ ਦੇ ਵਰੇਗੰਢ ਦੀ। ਕੀ ਬਾਤ ਹੈ ਨਾ, ਕਿੰਨੀ ਖੂਬਸੂਰਤ ਜੋੜੀ ਜਿਹੜੀ ਸਾਡੇ ਸਾਹਮਣੇ ਆਈ ਹੈ। ਤੇਰੀ ਮੇਰੀ ਜੋੜੀ ਪੂਰੀ ਫਿੱਟ ਮਾਈ ਹੈ, ਫੇਸਬੁੱਕ ਤੇ ਪਾਵਾਂਗੇ, ਸੈਲਫੀ ਖਿੱਚ ਮਾਈ ਆ। ਤੇ ਅੱਗੇ ਜਿਹੜੀ ਮੰਜੂ ਗਰਗ ਕਹਿੰਦੀ ਆ ਵੀ ਤੇਰੀ ਮੇਰੀ ਜੋੜੀ ਪੂਰੀ ਜੱਚਦੀ ਆ, ਰਹਿਣ ਤੇ ਫੋਟੋ, ਉਹ ਦੁਨੀਆ ਮੱਚਦੀ ਆ। ਹੁਣ ਕੋਈ ਗੱਲ ਨਹੀਂ, ਹੁਣ ਦੁਨੀਆ ਨੂੰ ਮੱਚਣ ਦਿਓ, ਹੁਣ ਮੱਚ ਗਈ ਦੁਨੀਆ ਹੈ ਨਾ। ਬਹੁਤ ਸੋਹਣੀ ਖੂਬਸੂਰਤ ਤਸਵੀਰ ਸਾਡੇ ਸਾਹਮਣੇ ਆਈ ਹੈ ਪ੍ਰਮੋਦ ਗਰਗ ਤੇ ਮੰਜੂ ਗਰਗ ਨੂੰ। ਬਹੁਤ ਬਹੁਤ ਮੁਬਾਰਕਾਂ ਉਹਨਾਂ ਦੇ ਵਿਆਹ ਦੇ ਵਰੇਗੰਢ ਦੀਆਂ। ਔਰ ਭੇਜਣ ਵਾਲੇ ਨੇ ਸਾਰੇ ਹੀ ਗਰਗ ਫੈਮਿਲੀ ਦੇ ਵੱਲੋਂ, ਦੋਹਾਂ ਪਰਿਵਾਰਾਂ ਦੇ ਵੱਲੋਂ ਮੁਬਾਰਕਬਾਦ ਆਈ ਹੈ। ਔਰ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੁਹਾਡੇ ਅੱਜ ਦੇ ਇਸ ਖੂਬਸੂਰਤ ਦਿਵਸ ਦੀਆਂ, ਔਰ ਜਿਹੜਾ ਕਿ ਹਰ ਸਾਲ ਬਹੁਤ ਹੀ ਖੁਸ਼ੀਆਂ ਦੇ ਨਾਲ ਆਵੇ, ਇਹੀ ਦੁਆ ਕਰਦੇ ਹਾਂ। ਬਿਲਕੁਲ ਜੀ। ਔਰ ਅਗਲੀ ਜਿਹੜੀ ਹੈਗੀ ਆ ਉਹ ਫੋਟੋ ਅਸੀਂ ਦੇਖ ਰਹੇ ਹਾਂ ਜੀ, ਸਾਹਿਲ ਕੁਮਾਰ, ਹੈਪੀ ਤੇ ਕੰਚਨ ਜੀ ਦੀ ਵਾਰੀ। ਹਾਂ, ਕੀ ਬਾਤ ਹੈ, ਬਿਲਕੁਲ ਸਹੀ ਹੈ। ਵਾਹ ਜੀ ਵਾਹ, ਧਾਗਾ ਸਜਦਾ ਸੂਈ ਦੇ ਨਾਲ ਤੇ ਸਰਾਣਾ ਸਜਦਾ ਏ ਰੂਈ ਦੇ ਨਾਲ। ਹੈਪੀ ਆਪਣੀ ਭਤੀਜੀ ਆਲੀਆ ਨੂੰ ਕਹਿੰਦਾ ਵੀ ਤੇਰੀ ਜੋੜੀ ਫੱਬਦੀ ਹੈ ਮੇਰੀ ਤੇਰੀ ਭੂਈ ਦੇ ਨਾਲ। ਕੀ ਬਾਤ ਹੈ। ਹੈਪੀ ਜੀ, ਜਸ਼ਨਦੀਪ, ਜਿੰਮੀ ਤੇ ਨੈਨਾ ਅਰੋੜਾ ਉਹਨਾਂ ਨੇ ਭੇਜਿਆ ਜੀ ਇਹਨਾਂ ਦੀ ਮੁਬਾਰਕਬਾਦ ਤੇ ਹੱਥ ਘੁੱਟ ਕੇ ਫੜ ਲੈ ਵੇ ਹਾਲੇ ਸਾਡੀ ਉਮਰ ਨਿਆਣੀ, ਕਹਿੰਦੇ ਮੇਲੇ ਚੋਂ ਵਿਛੜ ਗਏ ਉਹ ਰੂਹਾਂ ਦੇ ਹਾਨੀ, ਲੈ ਝੂਟਾ ਇਸ਼ਕੇ ਦਾ ਵੇ ਮੇਰੀ ਰੂਹ ਅੰਬਰਾਂ ਵਿੱਚ ਖੇਲੇ ਨਾ ਹੋਣ ਨਸੀਬਾਂ ਨਾ। ਸੋਹਣਿਆ ਵਿਛੜ ਗਿਆ ਦੇ ਮੇਲੇ, ਵਿਛੜਨਾ ਨਹੀਂ ਹੈਗਾ ਬਸ ਹੱਥ ਘੁੱਟ ਕੇ ਫੜ ਲੈਣਾ। ਬਿਲਕੁਲ। ਔਰ ਇਸ ਬਿਲਕੁਲ ਇਸ ਜ਼ਿੰਦਗੀ ਜਿਹੜੀ ਖੂਬਸੂਰਤ ਹੈ ਉਹ ਤਾਂ ਹੀ ਖੂਬਸੂਰਤ ਬਣ ਜਾਂਦੀ ਹੈ ਜਦੋਂ ਹਮ ਸਫ਼ਰ ਖੂਬਸੂਰਤ ਵੀ ਮਿਲ ਜਾਂਦਾ, ਖੂਬਸੂਰਤ ਸੀਰਤ ਵਾਲਾ ਵੀ ਮਿਲ ਜਾਂਦਾ, ਔਰ ਤੁਹਾਡਾ ਹੱਥ ਫੜ ਕੇ ਉਹਨਾਂ ਰਾਹਾਂ ਉੱਤੇ ਤੁਰਦਾ ਹੈ ਜਿਹਨਾਂ ਰਾਹਾਂ ਉੱਤੇ ਚਾਹੇ ਉਹ ਗਮ ਹੋਵੇ ਚਾਹੇ ਉਹ ਖੁਸ਼ੀ ਹੋਵੇ, ਪਰ ਅਸੀਂ ਦੁਆ ਕਰਦੇ ਹਾਂ ਹਮੇਸ਼ਾ ਹੀ ਤੁਹਾਡੇ ਰਾਹਾਂ ਦੇ ਵਿੱਚ ਖੁਸ਼ੀਆਂ ਖੇੜੇ ਹੋਣ, ਹਮੇਸ਼ਾ ਹੀ ਤੁਸੀਂ ਵੱਧਦੇ ਕਦਮਾਂ ਦੇ ਨਾਲ ਆਪਣੀਆਂ ਮੰਜ਼ਿਲਾਂ ਨੂੰ ਸਰ ਕਰਦੇ ਰਹੋ। ਜੀ ਕੋਲੋਂ ਨਾ ਪਹਿਲੇ ਪੁੱਛ ਲਿਆ ਹੋਣਾ ਕੀ ਜੇ ਮੁੰਡਿਆਂ ਤੋਂ ਵਿਆਹ ਕਰਵਾਉਣਾ, ਰੋਟੀ ਸਿੱਖ ਪਕਾਉਣੀ ਤੇ ਨਾਲੇ ਸਿੱਖ ਮੁੰਡਿਆ ਆਪਣੀ ਮਾਂ ਤੋਂ ਦਾਲ ਬਣਾਉਣੀ। ਅੱਛਾ, ਹਾਂਜੀ, ਅਗਲੀ ਫੋਟੋ ਦੇਖ ਰਹੇ ਹਾਂ ਜੀ, ਇੱਕ ਸਿੱਖੀ ਸਰੂਪ ਦੇ ਵਿੱਚ ਸੁਸ਼ੋਭਿਤ ਪਰਮਵੀਰ ਸਿੰਘ ਹੋਰਾਂ ਨੂੰ। ਔਰ ਪਰਮਵੀਰ ਸਿੰਘ ਹੋਰਾਂ ਦੀ ਜਿਹੜੀ ਮੁਬਾਰਕਬਾਦ ਜੀ ਭੇਜਣ ਵਾਲੇ ਨੇ। ਹਾਂਜੀ, ਭੇਜਣ ਵਾਲੇ ਨੇ ਉਹਨਾਂ ਦੇ ਪਾਪਾ ਸੁਖਜਿੰਦਰ ਸਿੰਘ, ਉਹਨਾਂ ਦੇ ਮੰਮੀ ਬਲਜੀਤ ਕੌਰ, ਦਾਦਾ ਜੀ ਜਿਹੜੇ ਹੈਗੇ ਆ ਦੀਦਾਰ ਸਿੰਘ, ਭੂਆ ਜੀ ਰਾਜਵਿੰਦਰ ਕੌਰ ਤੇ ਨਰਿੰਦਰ ਕੌਰ ਦੇ ਵੱਲੋਂ ਜਿਹੜੀ ਹੈਗੀ ਆ ਮੁਬਾਰਕਾਂ ਭੇਜੀਆਂ ਨੇ। ਬਹੁਤ
ਪੂਰਾ ਖੂਬਸੂਰਤ ਸੀਰਤ ਔਰ ਖੂਬਸੂਰਤ ਵਿਚਾਰ ਜਦੋਂ ਬੰਦੇ ਦੇ ਵਿੱਚ ਆ ਜਾਂਦੇ ਨੇ ਇੱਕ ਪੂਰਾ ਹੀ ਜਿਹੜਾ ਹੈਗਾ ਉਹ ਇਨਸਾਨ ਬਣ ਜਾਂਦਾ ਹੈ ਨਾ ਕਿਉਂਕਿ ਵਿਚਾਰ ਜਿਹੜੇ ਹੁੰਦੇ ਨੇ ਉਹੀ ਦੂਸਰੇ ਉੱਤੇ ਜਿਹੜੇ ਹੈਗੇ ਆ ਅਸੀਂ ਜਦੋਂ ਗੱਲ ਕਰਦੇ ਹਾਂ ਅਤੇ ਉਹਦੀ ਸ਼ਖਸੀਅਤ ਨੂੰ ਨਿਖਾਰਦੇ ਨੇ ਹੈ ਨਾ ਅਤੇ ਨਿਖਰਨਾ ਵੀ ਉਦੋਂ ਹੀ ਹੈ ਜਦੋਂ ਅਸੀਂ ਵਿਚਾਰਾਂ ਦੇ ਨਾਲ ਸਾਂਝ ਪਾਵਾਂਗੇ ਇੱਦਾਂ ਦੇ ਜਿਹੜੇ ਹੈਗੇ ਨੇ ਤੇਜ਼ ਬੜੇ ਹੁੰਦੇ ਤੁਹਾਨੂੰ ਪਤਾ ਮਾਸਟਰ ਪੁੱਛਦਾ ਕਹਿੰਦਾ ਮੈਂ ਤਾਂ ਐਡੀ ਸੀਰੀਅਸ ਗੱਲ ਕੀਤੀ ਕਿ ਵਿਚਾਰ ਜਿਹੜੇ ਹੈਗੇ ਆ ਉਹ ਸਾਨੂੰ ਇਕੱਠੇ ਕਰਨੇ ਚਾਹੀਦੇ ਤੁਸੀਂ ਫਿਰ ਸ਼ਰਾਰਤਾਂ ਵਾਲੇ ਨਿਆਣੇ ਲੈਂਦੇ ਨਾ ਨਿਆਣੇ ਦੀ ਗੱਲ ਹੈ ਨਾ ਜਦੋਂ ਮਾਸਟਰ ਪੁੱਛਦਾ ਕਹਿੰਦਾ ਵੀ ਤੂੰ ਲੇਟ ਕਾਹਤੋਂ ਹੋ ਗਿਆ ਕਹਿੰਦਾ ਜੀ ਉਹ ਸਕੂਲ ਦੇ ਕੋਲ ਬੋਰਡ ਲੱਗਾ ਸੀਗਾ ਵੀ ਸਕੂਲ ਹੈਗਾ ਅੱਗੇ ਤੇ ਹੌਲੀ ਚੱਲੋ ਬਿਲਕੁਲ ਔਰ ਦੇਖ ਲੋ ਬੱਚਿਆਂ ਦੀਆਂ ਸ਼ਰਾਰਤਾਂ ਹਨਾ ਕਿੱਥੋਂ ਕਿਹੜੀਆਂ ਗੱਲਾਂ ਜਿਹੜੀਆਂ ਹੈਗੀਆਂ ਵਾਹ ਕੀ ਬਾਤ ਹੈ ਨੀਲੇ ਕੋਟ ਪੈਂਟ ਦੇ ਨਾਲ ਨੀਲੀ ਹੀ ਟਾਈ ਲਾਈ ਆ ਬਾਈ ਸਤਨਾਮ ਸਿੰਘ ਤੇ ਚਿੱਟੀ ਕਮੀਜ਼ ਪਾਈ ਆ ਵਧਾਈ ਆ ਚਿੱਟੀ ਕਮੀਜ਼ ਪਾਈ ਆ ਮੇਰੇ ਦੇਖੋ ਪਤਾ ਕੀ ਗੱਲ ਹੈ ਜੀ ਮੇਰੇ ਵਾਂਗ ਕੋਟ ਜਿਹੜਾ ਹੈਗਾ ਨੀਲਾ ਹੀ ਅੱਜ ਪਾਉਣਾ ਸੀ ਪਤਾ ਸਤਨਾਮ ਸਿੰਘ ਨੂੰ ਹਾਂਜੀ ਉਹਨਾਂ ਦੇ ਪੁੱਤਰ ਗੁਰਸ਼ਰਨ ਸਿੰਘ ਤੇ ਬੇਟੀ ਜਸ਼ਨਜੋਤ ਕੌਰ ਹੋਰਾਂ ਨੇ ਉਹਨਾਂ ਨੂੰ ਮੁਬਾਰਕਾਂ ਭੇਜੀਆਂ ਨੇ ਅਸੀਂ ਵੀ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਆਖਦੇ ਹਾਂ ਬਿਲਕੁਲ ਬਰਥਡੇ ਦੀ ਜਨਮਦਿਨ ਦੀ ਔਰ ਜਨਮਦਿਨ ਦੀਆਂ ਮੁਬਾਰਕਾਂ ਜਿਹੜੀਆਂ ਹੈਗੀਆਂ ਬਹੁਤ ਸਾਰੀਆਂ ਸਾਡੇ ਕੋਲ ਹੋਰ ਵੀ ਆਈਆਂ ਨੇ ਜਿਨ੍ਹਾਂ ਨੇ ਆਪਣੀ ਤਸਵੀਰ ਜਾਂ ਸਾਨੂੰ ਜਿਹੜੀਆਂ ਹੈਗੀਆਂ ਪਹਿਲਾਂ ਨਹੀਂ ਭੇਜ ਪਾਏ ਉਹਨਾਂ ਦਾ ਇੱਕ ਵਾਰੀ ਨਾਮ ਅਸੀਂ ਲੈ ਲੈਣਾ ਚਾਹੁੰਦੇ ਹਾਂ 3 ਦਸੰਬਰ ਨੂੰ ਵੈਡਿੰਗ ਐਨੀਵਰਸਰੀ ਯਾਨੀ ਕਿ ਵਿਆਹ ਦੀ ਵਰੇਗੰਢ ਸੀ ਗੁਰਪ੍ਰੀਤ ਸਿੰਘ ਕਈ ਅਤੇ ਨਵਨੀਤ ਕੌਰ ਦੀ ਬਹੁਤ ਬਹੁਤ ਮੁਬਾਰਕਾਂ 3 ਦਸੰਬਰ ਨੂੰ ਵਿਆਹ ਦੀ ਵਰੇਗੰਢ ਸੀ ਮਹੇਸ਼ ਗਰਗ ਅਤੇ ਸੁਸ਼ਮਾ ਗਰਗ ਦੀ ਔਰ 5 ਦਸੰਬਰ ਦੀ ਜੇ ਗੱਲ ਕੀਤੀ ਜਾਵੇ ਜਨਮਦਿਨ ਸੀ ਮਨਪ੍ਰੀਤ ਕੌਰ ਦਾ ਅਤੇ ਵਿਆਹ ਦੀ ਵਰੇਗੰਢ ਸੀ ਮੁਕੇਸ਼ ਕੁਮਾਰ ਅਤੇ ਸੀਤਾ ਦੇਵੀ ਅਤੇ ਨਾਲ ਦੀ ਨਾਲ 5 ਦਸੰਬਰ ਨੂੰ ਹੀ ਜਿਹੜਾ ਹੈਗਾ ਆ ਉਹ ਜਨਮਦਿਨ ਸੀ ਸਾਹਿਬਪ੍ਰੀਤ ਸਿੰਘ ਦਾ ਔਰ ਅਗਲੀ ਵੀ ਫਿਰ ਪੜ੍ਹ ਦਵਾਂ ਮੈਂ ਬਿਲਕੁਲ ਜੀ ਬਿਲਕੁਲ ਪੜ੍ਹ ਦਿਓ ਜੀ ਹੁਣ ਦੇਖੋ ਹੁਣ ਤੁਸੀਂ ਲੱਗੇ ਹੋਏ ਆ ਮੈਂ ਕਿਹਾ ਵੀ ਕਾਹਨੂੰ ਡਿਸਟਰਬ ਕਰ ਰਹੇ ਹੋ ਨਾਲੇ ਟਾਈਮ ਬਾਕੀ ਹੋ ਠੀਕ ਹੈ ਠੀਕ ਹੈ ਟਾਈਮ ਟਾਈਮ ਦੀ ਗੱਲ ਟਾਈਮ ਦੇ ਮੇਲੇ ਨੇ ਹੁਣ ਮੈਂ ਟਾਈਮ ਦੀ ਗੱਲ ਹੈ ਨਹੀਂ ਟਾਈਮ ਯਾਰ ਕਿਹੜਾ ਵੇਲੇ ਨੇ ਪੜ੍ਹ ਦਿਓ ਬਸ ਹੁਣ 6 ਦਸੰਬਰ ਦੀ ਜਿਹੜੀ ਹੈਗੀ ਆ ਜਨਮਦਿਨ ਦੀ ਮੁਬਾਰਕਬਾਦ ਅਸੀਂ ਰੋਹਾਨ ਮੋਂਗਾ ਨੂੰ ਦੇ ਰਹੇ ਹਾਂ 7 ਦਸੰਬਰ ਦੀ ਰਮਨਦੀਪ ਕੌਰ ਨੂੰ ਦੇ ਰਹੇ ਹਾਂ 8 ਦਸੰਬਰ ਯੁਵਰਾਜ ਸਿੱਧੂ ਨੂੰ ਜਿਹੜੀ ਹੈਗੀ ਆ ਮੁਬਾਰਕਬਾਦ ਦੇ ਰਿਹਾ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ ਭਾਵੇਂ ਤੁਸੀਂ ਤਸਵੀਰਾਂ ਜਿਹੜੀਆਂ ਹੈਗੀਆਂ ਨਹੀਂ ਭੇਜੀਆਂ ਔਰ ਤੁਹਾਡੀਆਂ ਈਮੇਲਸ ਬਹੁਤ ਹੀ ਲੇਟ ਪਹੁੰਚੀਆਂ ਪਰ ਫਿਰ ਵੀ ਅਸੀਂ ਮੁਬਾਰਕਾਂ ਤੁਹਾਡੀਆਂ ਸ਼ਾਮਿਲ ਕੀਤੀਆਂ ਬਿਲਕੁਲ ਜੀ ਹਰ ਬੰਦਾ ਚਾਹੁੰਦਾ ਹੈ ਕਿ ਉਹਦੀਆਂ ਮੁਬਾਰਕਾਂ ਸ਼ਾਮਿਲ ਹੋਣ ਔਰ ਜੇ ਮੈਂ ਇੱਕ ਅੰਦਾਜ਼ਾ ਲਾਇਆ ਵੀ ਜੇ ਨਾ ਤੁਸੀਂ ਚਾਹੁੰਦੇ ਆ ਵੀ ਸਾਰੇ ਤੁਹਾਨੂੰ ਚੰਗਾ ਚੰਗਾ ਕਹਿਣ ਤੇ ਆਪਣਾ ਨਾਂ ਚੰਗਾ ਰੱਖ ਲਓ ਫਾਦਰ ਸਾਹਿਬ ਕਮਲਜੀਤ ਸਿੰਘ ਹੋਰਾਂ ਨੇ ਉਹਨਾਂ ਨੂੰ ਮੁਬਾਰਕਬਾਦ ਭੇਜੀ ਹੈ ਫਾਦਰ ਵੈਸੇ ਨਾ ਜਦੋਂ ਬਾਪ ਕਹਿੰਦਾ ਧੀ ਨੂੰ ਵੀ ਮੈਂ ਖਾਸ ਹੋਵਾਂ ਜਾਂ ਸਧਾਰਨ ਹੋਵਾਂ ਬਸ ਤੇਰੀ ਖੁਸ਼ੀ ਦਾ ਕਾਰਨ ਹੋਵਾਂ ਆਪਣੀ ਖੁਸ਼ੀ ਜਿਹੜੀ ਹੈਗੀ ਆ ਕਮਲਜੀਤ ਸਿੰਘ ਹੋਣੀ ਜਿਹੜੀ ਹੈਗੀ ਉਹ ਆਪਣੀ ਧੀ ਨੂੰ ਵੀ ਦਿੰਦੇ ਆ ਕਿ ਕਿਸੇ ਤਰ੍ਹਾਂ ਦੇ ਨਾਲ ਸੁਰੱਖਿਅਤ ਰਹੇ ਹਮੇਸ਼ਾ ਜਿਹੜੀ ਹੈਗੀ ਆ ਹੱਸਦੀ ਵੱਸਦੀ ਰਹੇ ਮਨਿੰਦਰਪ੍ਰੀਤ ਸਿੰਘ ਉਹਨਾਂ ਮਨਿੰਦਰਪ੍ਰੀਤ ਕੌਰ ਉਹਨਾਂ ਦੇ ਮਦਰ ਨੇ ਸਮਰਜੋਤ ਕੌਰ ਬ੍ਰਦਰ ਨੇ ਅੰਮ੍ਰਿਤਸਰ ਤੋਂ ਇਹ ਈਮੇਲ ਆਈ ਸੀ ਔਰ ਵਧੀਆ ਲੱਗਦਾ ਜਦੋਂ ਧੀਆਂ ਦੀ ਜਿਹੜੀ ਹੈਗੀ ਆ ਉਹ ਲੋਹੜੀ ਵੀ ਪਾਈ ਜਾਂਦੀ ਹੈ ਨਾਲ ਖੁਸ਼ੀ ਵੀ ਮਨਾਈ ਜਾਂਦੀ ਹੈ ਲੋਹੜੀ ਆਉਣ ਵਾਲੀ ਆ ਤੇ ਖੁਸ਼ੀਆਂ ਵੀ ਆਉਣ ਵਾਲੀਆਂ ਨੇ ਹਨਾ ਤੇ ਹੁਣ ਵੀ ਅਸੀਂ ਖੁਸ਼ੀਆਂ ਹੀ ਸਾਂਝੀਆਂ ਕਰ ਰਹੇ ਹਾਂ ਹੱਸਦਿਆਂ ਦੇ ਹੀ ਘਰ ਵਸਦੇ ਹੁੰਦੇ ਆ ਸੋਚ ਵਿਚਾਰ ਕਰਨੀ ਪਊਗੀ ਵੀ ਹੱਸਣੀ ਹੀ ਪੈਣੀ ਆ ਲੈ ਹੱਸਣਾ ਬੰਦੇ ਦੀ ਇੱਕ ਕਹਿੰਦੇ ਹੁੰਦੇ ਕਿ ਇੱਕ ਰੂਹ ਦੀ ਖੁਰਾਕ ਹੁੰਦੀ ਹੈ ਕਿ ਜੇਕਰ ਰੂਹ ਨੂੰ ਤੁਸੀਂ ਤੰਦਰੁਸਤ ਕਰਨਾ ਚਾਹੁੰਦੇ ਤੇ ਹੱਸਦੇ ਹੀ ਰਹਿਣਾ ਚਾਹੀਦਾ ਤੇ ਹੱਸਦਿਆਂ ਦੇ ਘਰ ਵਸਦੇ ਤੇ ਸਾਡੇ ਕੋਲ ਇੱਕ ਦਰਸ਼ਕ ਆਣ ਪਹੁੰਚੇ ਨੇ ਤੇ ਸਵਾਗਤ ਕਰਦੇ ਆ ਉਹਨਾਂ ਦਾ ਰਾਖ ਚ ਚਿੰਗਾਰੀਆਂ ਨੂੰ ਇਕੱਠਾ ਕਰ ਲੈਨੇ ਆ ਖੁਸ਼ੀ ਹੋਵੇ ਗਮ ਹੋਵੇ ਹਾਸਾ ਠੱਠਾ ਕਰ ਲੈਨੇ ਆ ਆਓ ਜੀ ਮੈਂ ਤਾਂ ਸਭ ਸਤਿ ਸ੍ਰੀ ਅਕਾਲ ਜੀ ਮੈਂ ਜੇਰਾ ਤੋਂ ਜੀ ਪੈਸਾ ਬੋਲ ਰਿਹਾ ਬਹੁਤ ਬਹੁਤ ਸਵਾਗਤ ਕਰਦੇ ਆ ਜਗਦੀਸ਼ ਸਾਹਿਬ ਜੀ ਅੱਜ ਦੇਸ਼ਵਾਸੀਆਂ ਨੂੰ ਬਹੁਤ ਹੀ ਮੁਬਾਰਕਾਂ ਨੇਵੀ ਡੇ ਦੀਆਂ ਔਰ ਫਲੈਗ ਡੇ ਦੀਆਂ ਜੀ ਅਸੀਂ ਮਾਣ ਕਰ ਸਕਦੇ ਆ ਆਪਣੇ ਫੌਜੀ ਵੀਰਾਂ ਤੇ ਬਿਲਕੁਲ ਸਾਡੇ ਲਈ ਉਹ ਕੀ ਕੁਛ ਕਰ ਰਹੇ ਨੇ ਸਰਦਾਂ ਦੇ ਕੀ ਕੁਛ ਕਰ ਰਹੇ ਨੇ ਔਰ ਨੇਵੀ ਵਾਲੇ ਪਾਣੀਆਂ ਚ ਕੀ ਕਰ ਰਹੇ ਨੇ ਸਾਡੇ ਬਚਾਅ ਲਈ ਤੇ ਅਸੀਂ ਆਰਾਮ ਨਾਲ ਸੁੱਤੇ ਰਹਿੰਦੇ ਹਾਂ ਸਾਨੂੰ ਮਾਣ ਆ ਉਹਨਾਂ ਤੇ ਬਿਲਕੁਲ ਸਾਨੂੰ ਮੈਂ ਇਹ ਗੱਲ ਕਰਨੀ ਚਾਹੁੰਦਾ ਫਲੈਗ ਡੇ ਵੀ ਅੱਜ ਹੈਗਾ ਸਾਨੂੰ ਫਲੈਗ ਡੇ ਤੇ ਦਿਲ ਖੋਲ ਕੇ ਦਾਨ ਦੇਣਾ ਚਾਹੀਦਾ ਫੌਜੀ ਵੀਰਾਂ ਦੀ ਭਲਾਈ ਲਈ ਬਿਲਕੁਲ ਤੇ ਮੈਂ ਆਪਣੇ ਵੱਲੋਂ ਫਿਰ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਨੇਵੀ ਡੇ ਦੀਆਂ ਔਰ ਫਲੈਗ ਡੇ ਦੀਆਂ ਦਿਨਾਂ ਦੂਜਾ ਮੇਰਾ ਹੈਗਾ
जी बहुत बहुत शुक्रिया बहुत जी बहुत मेहता शुक्रिया। साहब। और चीर देंदे आ पहाड़ हुंदा जिन्हां नूं जनून रह के मंजिलां तो दूर नहीं हो मिलदा सुकून, हारदे नहीं हुंदे कदे मर्द दलेर, हौसले बना के तुसीं बंब रखियो ओए असीं जित्तांगे जरूर, जारी जंग रखियो। ये बिल्कुल जंग जिहड़ी हैगी आ हमेशा जारी रहनी चाहीदी आ, ओह जिंदगी दी होवे चाहे हद्दां सरहद्दां दी होवे, राखी तां जिहड़ी हैगी ओह शांति नाल वी कीती जा सकदी आ बिल्कुल। और जी जो मैं ना नेवी वीक बारे पढ़ रही सी और मैनू बड़िया ही खूबसूरत गल्लां जिहड़ियां हैगियां सामने भी आईयां और जी मैनू पता भी नहीं सीगियां इन्हां गल्लां दे बारे, और दर्शकां दे नाल भी इह सांझा करना चाहुंदे। हिंद महासागर दी जो असीं गल करदे आ ना, कहिंदे ने कि हिंद महासागर दे विच जिहड़ी भारतीय नौ सेना हैगी, साडी जल सेना हैगी, उहदे विच सब तों ज़्यादा क्षमता जिहड़ी हैगी आ साडियां दे वीरां दे विच आ। और जदों कराची दे विच जिहड़ा हमला कीता सी बंदरगाह दे विच और जित प्राप्त कीती सी, कहिंदे एड्डी खूबसूरत जित सी, एड्डी शान वाली जित सीगी कि उह सुनहरी अक्खरां दे नाल जिहड़ी इतिहास दे विच लिखी गई आ। और जरूरत है साडे बच्चिआं नूं उहनां दीआं जिहड़ियां हैगीआं शहादतां और जिहड़े इतिहास दे बारे जाणू करवाईए, तां कि उह वी माण कर सकन कि असीं भारत वासी हाँ, असीं भारत माता दे पुत्तर हाँ, जिस धरती ते असीं रहि रहे हाँ उस धरती दे लई असीं अपनी जान तक वी दे सकदे हाँ। बिल्कुल जी, और देश भगती जिहड़ी हैगी आ उहदे बारे जां फिर देश भगतां दे बारे सानूं दसना चाहिए अपने बच्चों को कि साडे वास्ते कितना कुछ जिहड़ा हैगा उन्होंने किया है। इखलाक के कदमों में समंदर नहीं गिरता, जमीन पर कोई सितारा नहीं गिरता, गिरते हैं दरिया में काफी सारे समंदर, पर समंदर में कभी दरिया नहीं गिरता। नहीं गिरता, उल्टा हो बिल्कुल गया जी। बिल्कुल उल्टा हो गया। कहंदे ने कि उल्टियां गल्लां नदियां, पता नहीं मैनू उल्टियां गल्लां ना अज क्यों फुर रही हैं, क्यों फुर रही हैं। सवेरे सवेरे मैं ना तुहानूं दसदा, मैं ना कार तो ही जावां, हैं कार किसी की सी अपनी नहीं सी, आप ही धोई जाने। मैं बंदा पूछण लगा कहिंदा फिर कार धोई जाना, मैं कित्थे भरावा, मैं तो पानी दिना है शायद वड्डी हो जाए। जी एक दर्शक आ गया जी। हाँ जी आओ जी, कुछ सीधी गल कर लीए। हैलो स्वागत कर दिया प्रोग्राम च। ਦਵਿੰਦਰ ਸਿੰਘ ਜੀ ਮੋਗਾ ਤੋਂ ਇਹਨਾਂ ਨੇ ਕਾਲ ਕੀਤੀ ਹੈ, ਬਹੁਤ ਬਹੁਤ ਸਵਾਗਤ ਕਰਦੇ ਹਾਂ। ਵੇ ਡਲੈਵਰਾ ਮੋਗੇ ਵਾਲੀ ਬੱਸ ਕਦੋਂ ਆਉਣੀ ਹੈ ਨਾ, ਪੁਰਾਣੀ ਮੋਗੇ ਵਾਲੇ ਜਿਹੜੀ ਦਵਿੰਦਰ ਹੈ ਸਿੰਘ ਤਾਂ ਬੋਲੀਏ ਪਹੁੰਚ ਗਏ ਆ ਪਰ ਆਵਾਜ਼ ਨਹੀਂ ਹਾਲੇ ਤੱਕ ਪਹੁੰਚੀ। ਜੀ ਹੈਲੋ, ਦੇਖ ਲਓ ਜੀ। ਹੈਲੋ ਸਰ ਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਹਾਂ ਜੀ ਮੈਂ ਦਵਿੰਦਰਪਾਲ ਬੋਲਦਾ ਜੀ, ਸਵਾਗਤ ਕਰਦੇ ਹਾਂ। ਹਾਂ ਜੀ, ਤੇ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਡੀਡੀ ਪੰਜਾਬੀ ਦਾ ਜੋ ਸਾਨੂੰ ਇੰਨੇ ਵਧੀਆ ਪ੍ਰੋਗਰਾਮ ਦਿੰਦਾ, ਤੇ ਮੈਡਮ ਕਮਲਪ੍ਰੀਤ ਤੇ ਗਗਨਦੀਪ ਸੋਢੀ ਦਾ ਜੋ ਇੰਨੇ ਸੋਹਣੇ ਪ੍ਰੋਗਰਾਮ ਪੇਸ਼ ਕਰਦੇ ਆ ਜੀ, ਬਹੁਤ ਸ਼ੁਕਰੀਆ ਜੀ। ਹਾਂ ਜੀ, ਤੇ ਇੱਕ ਜੀ ਮੈਂ ਮੁਬਾਰਕਬਾਦ ਦੇਣਾ ਚਾਹੁੰਦਾ ਗਾ ਫਲੈਗ ਡੇ ਦੀਆਂ, ਤੇ ਇੱਕ ਮੇਰੇ ਯਾਰ ਦੋਸਤ ਆ ਜੀ ਸਤਨਾਮ ਸਿੰਘ ਬੋਵੀ ਜਿਨ੍ਹਾਂ ਦਾ ਅੱਜ ਜਨਮ ਦਿਨ ਹੈ ਜੀ, ਜੀ ਬਹੁਤ ਬਹੁਤ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹੁੰਦਾ। ਬਹੁਤ ਬਹੁਤ ਮੁਬਾਰਕਾਂ ਜੀ ਉਹਨਾਂ ਨੂੰ ਵੀ, ਸਤਨਾਮ ਸਿੰਘ ਮੋਵੀ ਨੂੰ ਸੋਹੇ ਵਚੀਰੇ ਵਾਲਿਆ, ਫੁੱਲ ਕਿੱਕਰਾਂ ਦੇ, ਯਾਰਾਂ ਨਾਲ ਬਹਾਰਾਂ, ਮੇਲੇ ਮਿੱਤਰਾਂ ਦੇ। ਇਹ ਮਿੱਤਰ ਜਿਹੜੇ ਹੈਗੇ ਮਿਲਦੇ ਸਾਨੂੰ, ਯਾਰ ਸਾਨੂੰ ਯਾਰ ਨਹੀਂ ਭਰਾ ਦਿੱਤੇ ਰੱਬ ਨੇ, ਸਾਰੇ ਹੀ ਉਲਾਂਭੇ ਸਾਡੇ ਲਾਹ ਦਿੱਤੇ ਰੱਬ ਨੇ, ਇਹ ਯਾਰ ਬੇਲੀ ਹੁੰਦੇ ਜਿਹੜੇ ਆਈ ਤੇ ਖੜੇ ਹੁੰਦੇ ਆ ਜੀ। ਸੋ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਆਖਦੇ ਹਾਂ। ਔਰ ਹੁਣ ਜਲਦੀ ਜਲਦੀ ਆਪਾਂ ਪੜ੍ਹ ਦਈਏ ਜੀ, ਹੈਰੀ ਦੀ ਫੋਟੋ ਅਸੀਂ ਦੇਖ ਰਹੇ ਹਾਂ ਜੀ, ਬਹੁਤ ਬਹੁਤ ਮੁਬਾਰਕਾਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਜੀ 8 ਦਸੰਬਰ ਨੂੰ ਜਨਮ ਦਿਨ। ਉਹਨਾਂ ਦੇ ਮੰਮੀ ਸੁਖਜੀਤ ਕੌਰ ਤੇ ਪਾਪਾ ਮਨਜੀਤ ਸਿੰਘ ਹੋਰਾਂ ਨੇ ਉਹਨਾਂ ਨੂੰ ਮੁਬਾਰਕਬਾਦ ਭੇਜੀ ਹੈ ਜੀ। ਬੋਲੀ ਲਾ ਕੇ ਵੇਖੀ ਕਿਤੇ ਯਾਰ ਦੀ, ਰੇਟ ਸ਼ੁਰੂ ਤੋਂ ਕਰੋਨਾ ਵਿੱਚ ਉੱਠਣਾ, ਮੇਰੀ ਮਾਂ ਨੂੰ ਪੁੱਛ ਮੁੱਲ ਪੁੱਤ ਦਾ, ਹਾਲੇ ਤੱਕ ਲਾਉਂਦੀ ਜਿਹੜੀ ਸੁੱਖਣਾ ਹੈ ਨਾ। ਹਾਂ ਬਿਲਕੁਲ ਮਾਮਾ, ਜਦੋਂ ਪੁੱਤਾਂ ਦੀਆਂ ਬਿਲਕੁਲ ਸੁੱਖਾਂ ਲਾਉਂਦੀਆਂ ਨੇ, ਜਦੋਂ ਇਹੋ ਜਿਹੇ ਪੁੱਤ ਜਦੋਂ ਝੋਲੀ ਚ ਪੈਂਦੇ ਨੇ ਔਰ ਪਰਮਾਤਮਾ ਦਾਤ ਦਿੰਦਾ ਹੈ, ਤੇ ਮਾਮਾ ਨੂੰ ਵੀ ਮਾਣ ਹੁੰਦਾ ਹੈ ਤੇ ਹੈਰੀ ਵਰਗੇ ਪੁੱਤਰਾਂ ਨੂੰ ਵੀ ਮਾਣ ਹੁੰਦਾ ਹੈ। ਤੇ ਅਗਲੇ ਪੁੱਤਰ ਦੀ ਅਸੀਂ ਗੱਲ ਕਰਦੇ ਹਾਂ, 9 ਦਸੰਬਰ ਸੁਖਮਨਜੀਤ ਸਿੰਘ ਦਾ ਬਰਥਡੇ ਹੈ ਔਰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ। ਭੇਜਣ ਵਾਲੇ ਨੇ ਦਾਦਾ ਦਾਦੀ ਜੀ ਸਰਦਾਰ ਸਾਮਾ ਸਿੰਘ ਚਾਹਲ ਤੇ ਰਜਵੰਤ ਕੌਰ, ਮਾਤਾ ਪਿਤਾ ਸਰਦਾਰ ਸਿਮਰਜੀਤ ਸਿੰਘ ਜਸਪਿੰਦਰ ਕੌਰ, ਚਾਚਾ ਜੀ ਜਿਹੜੇ ਹੈਗੇ ਆ ਕਰਨਦੀਪ ਸਿੰਘ ਚਾਹਲ, ਔਰ ਚਾਹਲ ਪਰਿਵਾਰ ਦੇ ਵੱਲੋਂ ਮੁਬਾਰਕਾਂ ਭੇਜੀਆਂ ਨੇ। ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਅਸੀਂ ਤੁਹਾਨੂੰ ਸੁਖਮਨਜੀਤ ਸਿੰਘ ਸੋਰੀ। ਔਰ ਜਦੋਂ ਅਸੀਂ ਗੱਲ ਕਰਦੇ ਹਾਂ ਸੁਖਮਨ ਦੀ, ਹੈ ਨਾ, ਕਹਿੰਦੇ ਨੇ ਕਿ ਮਨ ਉਦੋਂ ਹੀ ਸੁੱਖ ਹੁੰਦਾ ਹੈ ਜਦੋਂ ਆਪਾਂ ਮਨ ਤੇ ਜਿੱਤ ਕਰਦੇ ਹਾਂ, ਹੈ ਨਾ, ਮਨ ਜੀਤੇ ਜਗ ਜੀਤ, ਮਨ ਤੇ ਕਾਬੂ ਪਾ ਲਿਆ ਤੇ ਆਪਣੇ ਆਪ ਹੀ ਸੁੱਖ ਮਿਲ ਜਾਏਗਾ। ਔਰ ਐਡਾ ਸੋਹਣਾ ਨਾਮ ਔਰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ। ਬਲਵੰਤ ਸਿੰਘ ਤੇ ਸੁਖਲੀਨ ਕੌਰ, ਹੈ ਨਾ ਜੀ, ਅੰਗਰੇਜ਼ੀ ਦੇ ਵਿੱਚ ਦੇਖੋ ਮੈਂ ਪੜ੍ਹਦਾ, ਮੈਂ ਵੀ ਦੇਖੋ ਸੁਖਮਨਜੀਤ ਨੂੰ ਨਾ ਕੌਰ ਕਹਿ ਦਿੱਤਾ, ਗੁੱਸਾ ਨਾ ਕਰ ਲਵੇ ਮੁੰਡਾ। ਅੱਜ ਕੱਲ ਕੌਰ ਸਿੰਘ ਦੇ ਵਿੱਚ ਕੋਈ ਜ਼ਿਆਦਾ ਫਰਕ ਨਹੀਂ, ਮੁੰਡਿਆਂ ਕੁੜੀਆਂ ਦੇ ਵਿੱਚ ਬਹੁਤ ਜ਼ਿਆਦਾ ਫਰਕ ਨਹੀਂ ਹੈਗਾ, ਕੋਈ ਤੱਕ ਦੀਆਂ ਰੂਮ ਆਈ ਆ ਵੀ ਇੱਕ ਚੰਗਾ ਤੂੰ ਲੱਗਦਾ ਤੇ ਸਾਨੂੰ ਦੂਜਾ ਵੀ ਤੂੰ ਮਾਈ ਆ। ਸੋ ਉਹਨਾਂ ਦੀ ਜਿਹੜੀ ਫੈਮਿਲੀ ਦੇ ਵੱਲੋਂ, ਸਾਰੀ ਦੇ ਵੱਲੋਂ, ਪਰਿਵਾਰ ਦੇ ਵੱਲੋਂ ਮੁਬਾਰਕਬਾਦ ਭੇਜੀ ਹੈ ਜੀ, ਵੈਡਿੰਗ ਐਨਵਰਸਰੀ ਦੀ, ਵਿਆਹ ਦੀ ਵਰੇਗੰਢ ਜੀ, ਬਲਵੰਤ ਸਿੰਘ ਤੇ ਸੁਖਲੀਨ ਕੌਰ ਹੋਰਾਂ ਨੂੰ ਬਹੁਤ ਬਹੁਤ ਮੁਬਾਰਕਬਾਦ। ਅਗਲੀ ਫੋਟੋ ਜਿਹੜੀ ਹੈਗੀ ਆ
ਉਹ ਵੀ ਅਸੀਂ ਦੇਖ ਹੀ ਲੈਣੀ ਹੈ ਜੀ ਹੁਣ। ਹਾਂ ਬਿਲਕੁਲ ਦੇਖ ਲੈਣੀ ਆ, ਔਰ ਉਹ ਵੀ ਵਿਆਹ ਦੀ ਵਰ੍ਹੇਗੰਢ ਦੀ ਹੈਗੀ, ਮੁਬਾਰਕਬਾਦ ਅਸੀਂ ਦੇਣੀ ਹੈ। ਅੰਮ੍ਰਿਤਸਰ ਤੋਂ ਆਈ ਹੈ ਜਿਹੜੀ ਇਹ ਮੁਬਾਰਕਬਾਦ, ਔਰ ਬਹੁਤ ਬਹੁਤ ਮੁਬਾਰਕਾਂ। 10 ਦਸੰਬਰ ਨੂੰ ਵਿਆਹ ਦੀ ਵਰ੍ਹੇਗੰਢ ਹੈ ਕਮਲਜੀਤ ਸਿੰਘ ਅਤੇ ਮਨਿੰਦਰਪ੍ਰੀਤ ਦੀ, ਔਰ ਅੰਮ੍ਰਿਤਸਰ ਉਹ ਧਰਤੀ ਜਿੱਥੇ ਰੂਹ ਪੀਰਾਂ ਪੈਗੰਬਰਾਂ ਦੀ ਧਰਤੀ ਹੈ ਨਾ, ਔਰ ਅਸੀਂ ਜਦੋਂ ਉਸ ਧਰਤੀ ਤੋਂ ਮੁਬਾਰਕਾਂ ਆਈਆਂ ਨੇ, ਔਰ ਖੂਬਸੂਰਤੀ ਇੱਕ ਆ ਹੀ ਜਾਂਦੀ ਹੈ ਆਪਣੇ ਆਪ ਚਿਹਰੇ 'ਤੇ, ਔਰ ਖਾਸ ਕਰਕੇ ਜਦੋਂ ਵਿਆਹ ਦੀ ਵਰ੍ਹੇ ਕਰਦੀ ਹਾਂ, ਫਿਰ ਤਾਂ ਆਪਣੇ ਆਪ ਹੀ ਸੁਹਾਣਾ ਲੱਗਾ ਹੋਵੇ। ਸਿੱਧੀ ਗੱਲ ਆਪਾਂ ਕਰ ਲਈ ਜੀ, ਇਹ ਪ੍ਰੂਫ ਹੈਗਾ ਜੀ। ਬਿਲਕੁਲ ਜੀ, ਚਾਂਦਨੀ ਚਾਂਦ ਸੇ ਹੋਤੀ ਹੈ, ਸਿਤਾਰੋ ਸੇ ਨਹੀਂ, ਖਾਂਸੀ ਮੂੰਗਫਲੀ ਸੇ ਹੋਤੀ ਹੈ, ਸ਼ੁਹਾਰੋ ਸੇ ਨਹੀਂ। ਅੱਛਾ, ਸੋ ਇਸ ਕਰਕੇ ਸ਼ੁਹਾਰੇ ਖਾਣੇ ਚਾਹੀਦੇ। ਉਹ ਜਿਹੜੀ ਖੁਸ਼ੀ ਹੁੰਦੀ ਨਾ ਵਿਆਹ ਦੇ ਵਿੱਚ, ਹੁਣ ਵੱਜ ਗਏ ਵਾਜੇ, ਆ ਗਏ ਖੜ ਗਈ ਜੰਜ ਦਰਵਾਜੇ, ਸਾਰਿਆਂ ਨੂੰ ਅੱਜ ਚੜਿਆ ਬਹੁਤਾ ਚਾਹ ਭਾਬੀਏ ਨੀ, ਨੀ ਤੂੰ ਰੀਝਾਂ ਦੇ ਨਾਲ ਦਿਓਰ ਦੇ ਸੁਰਮਾ ਪਾ ਭਾਬੀਏ ਨੀ। ਮਜ਼ਾ ਹੀ ਲੱਗ ਗਿਆ ਜੀ ਬਿਲਕੁਲ। ਔਰ ਅਗਲੀ ਖੂਬਸੂਰਤ ਜੋੜੀ ਰਜਿੰਦਰ ਕੌਰ ਹੋਰਾਂ ਦੀ, ਬਿਲਕੁਲ। ਕਹਿੰਦੇ ਨੇ ਕਿ ਜੋੜੀ ਇੰਨੀ ਸਾਲ ਜੀਵੇ ਹਠੂਰ ਕਰਦਾ ਹੈ ਦੁਆਵਾਂ, ਜਿਸ ਦੀ ਤਾਰਿਆਂ ਦੇ ਵਾਂਗੂ ਕਦੇ ਗਿਣਤੀ ਨਾ ਹੋਵੇ। ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ, ਔਰ ਪਰਿਵਾਰ ਨੂੰ ਖਾਸ ਕਰਕੇ ਮੁਬਾਰਕਾਂ, ਜਿਸ ਪਰਿਵਾਰ ਦੇ ਵਿੱਚ ਇਸ ਖੂਬਸੂਰਤ ਜੋੜੀ ਨੇ ਜਿਹੜਾ ਹੈਗਾ ਆ ਉਹ ਪੈਰ ਰੱਖਿਆ। ਔਰ ਜਦੋਂ ਕਹਿੰਦੇ ਨੇ ਕਿ ਸੁਮੇਲ ਹੁੰਦੇ ਨੇ, ਪਰਮਾਤਮਾ ਆਪਣੇ ਆਪ ਹੀ ਉਹਨਾਂ ਰੂਹਾਂ ਦੇ ਨਾਲ ਰੂਪ ਮਿਲਾਪ ਕਰ ਦਿੰਦਾ ਹੈ, ਔਰ ਪਰਿਵਾਰ ਆਪ ਹੀ ਸੁਖਾਵੇਂ ਹੋ ਜਾਂਦੇ ਨੇ। ਇਕਬਾਲ ਸਿੰਘ ਅਤੇ ਰਜਿੰਦਰ ਕੌਰ ਨੂੰ ਭੇਜਣ ਵਾਲੇ ਸੀਗੇ ਮੁਬਾਰਕਾਂ, ਉਹਨਾਂ ਦੇ ਪੁੱਤਰ ਅਮਨਦੀਪ ਸਿੰਘ, ਧੀ ਨਵਜੋਤ ਕੌਰ, ਜਵਾਈ ਹਰਪ੍ਰੀਤ ਸਿੰਘ, ਦੋਤਰੀ ਅਵਲੀਨ ਕੌਰ ਜਗਰਾਉਂ ਤੋਂ। ਔਰ ਅਗਲੀ ਜਿਹੜੀ ਹੈਗੀ ਆ ਮੁਬਾਰਕਬਾਦ ਉਹ ਵੀ ਸ਼ਾਮਿਲ ਕਰਨੀ। ਬਿਲਕੁਲ ਜੀ, ਸ਼ਾਮਿਲ ਕਰਨੀ ਜੀ। ਵਾਲਾਂ ਦਾ ਵੇ ਘੁਮਾਈ ਆ, ਸਰਦੀਆਂ ਭਾਵੇਂ ਆ ਗਈਆਂ, ਸਾਨੂੰ ਤੇਰਾ ਇੰਨੇ ਘੁਮਾਈ ਆ। ਸੋ ਇੱਕ ਸਿੱਖੀ ਸਰੂਪ ਦੇ ਵਿੱਚ ਜੀ ਗੁਰਸਿਮਰਨ ਸਿੰਘ ਹੋਰਾਂ ਦੀ ਅਸੀਂ ਫੋਟੋ ਦੇਖ ਰਹੇ ਹਾਂ। ਗ੍ਰੈਂਡਫਾਦਰ ਸਾਹਿਬ ਸੁਰਿੰਦਰ ਸਿੰਘ, ਸੁੰਦਰ ਸਿੰਘ, ਬ੍ਰਦਰ ਕਰਮਦੀਪ ਸਿੰਘ ਅਤੇ ਸਾਰੇ ਦਾ ਸਾਰਾ ਪਰਿਵਾਰ ਚਾਨਣ ਦੇ ਵਿੱਚ ਬਹਿ ਕੇ ਫੋਲੀ ਇਤਿਹਾਸ ਨਹੀਂ ਫਿਰ ਪਤਾ ਲੱਗੂ, ਸਰਦਾਰਾਂ 'ਚ ਕੀ ਖਾਸ ਨਹੀਂ। ਬਿਲਕੁਲ, ਖਾਸੀਅਤ ਜਿਹੜੀ ਹੈਗੀ ਆ ਸਰਦਾਰੀ 'ਚ ਹੁੰਦੀ ਹੈ। ਸੋ ਤੁਹਾਡੀ ਸਰਦਾਰੀ, ਤੁਹਾਡੀ ਤੰਦਰੁਸਤੀ ਹਮੇਸ਼ਾ ਬਣੀ ਰਹੇ, ਸਮਾਂ ਹੁਣ ਸਾਨੂੰ ਇਜਾਜ਼ਤ। ਔਰ ਤੁਸੀਂ ਵੀ ਸਾਡੇ ਲਈ ਬਹੁਤ ਹੀ ਖਾਸ ਹੋ, ਸਾਡੇ ਲਈ ਇੰਨਾ ਕੀਮਤੀ ਸਮਾਂ ਕੱਢ ਕੇ ਸਾਡੇ ਪ੍ਰੋਗਰਾਮ ਨੂੰ ਵੇਖਦੇ ਹੋ, ਪਿਆਰ ਕਰਦੇ ਹੋ, ਤੁਹਾਡਾ ਇਸ ਪਿਆਰ ਦੇ ਲਈ ਬਹੁਤ ਬਹੁਤ ਸ਼ੁਕਰੀਆ। ਔਰ ਝੋਲੀ ਅੱਗੇ ਕਰ ਰਹੇ ਹਾਂ ਕਿ ਤੁਸੀਂ ਪਿਆਰ ਹੀ ਦਿੰਦੇ ਰਹੋਗੇ, ਇਸੀ ਆਸ ਦੇ ਨਾਲ, ਇਸੀ ਮੁਰਾਦ ਦੇ ਨਾਲ ਸਾਨੂੰ ਦੋਵਾਂ ਨੂੰ ਦਿਓ ਇਜਾਜ਼ਤ। ਸ਼ੁਕਰੀਆ।